कच्चा गुरु अन्ना गुरु जिहड़ा आप ही अन्ना है वो अपने चेले चाकड़ियां नूं सही रस्ता दिखा रहा है। अन्ना आगू जे जीए तो साथ मुहाव वो तो आप भी खूच डिगू नरक दे ते चेले चाकड़ियां नूं भी खूच डिगेगा। विद्वान गुरु जी दे बंदे कल्ली विद्या होवे पढ़िया होवे पर कड़िया ना हो, चार ग्रंथ पढ़े होण रट्टा लाया होवे पर अध्यात्मक पक्ष तो खाली होवे, कमाई ना होवे नाम दी सिमरन दी, पर आपां नूं माण होना चाहीदा है। आपां सारे उस संपर्दा दे श्रद्धालू हां, विद्यार्थियां, जिस संपर्दा दे महापुरख विद्वान भी सी, पढ़े भी सी ते कड़े भी सी, कहण तों भाव बंदगी भी सी बहुत वड्डी बंदगी। बाबा दीप सिंह साहब को ला के बाबा सुंदर सिंह खालसा महापुरख 25 सिंह जथे च रख्या करदे, वो 25 दे 25 संते सी, सतबाणियां दे नितनेम तो बिना पंज ग्रंथी का पाठ जां 25 जपजी दे पाठ जां 25,000 वार वाहिगुरु गुरमंत्र का जाप जिहड़ा सिंह करदा सी सतबाणियां दे नितनेम तो बिना, उस सिंह नूं अपने जथे च रख्या करदे। संत बाबा सुंदर सिंह खालसा का जीवन ऐसा सी, जे किसी नगर विच दी लंघ भी जाया करदे शेरी कीते उहनां नूं वचन करन दी लोड़ नहीं सी पैंदी, उहनां दे दर्शन करके संगत अमृत पान कर लैंदियां सी। इह निशानी साध की जित भेट करी है, इह पूर्ण साध की निशानी है सत संगत जी, जिहदे दर्शन करके खुदा का चेता आवे। अरदास विच आपां कहिंदे आ सी प्यारे मेल जिन मिलिया तेरा नाम जित आवै, जिन्हां दे जिन्हां गुरमुखां दे दर्शन करके रसना तो वाहिगुरू निकले समझ लो फिर बाबा गुरबचन सिंह खालसा का जीवन अठे पैर, फिर बाबा करतार सिंह का जीवन करे सुनो कथा, बाबा गुरबचन सिंह खालसा, बाबा करतार सिंह खालसा, बाबा जरनैल सिंह खालसा ते मौजूदा मुखी महापुरख बाबा हरनाम सिंह खालसा। दास्तान केवल ते केवल इन्हां महापुरखां की कथा सुनने विच ही विश्वास रखदा। बड़े विद्वान सत संगत हैगे है, सारे सत्कार योग है, पर पढ़े हुए ने कड़े नहीं, सेवा की सिमरन नहीं, कला ग्रंथा नूं रटा ही लाया है, अजे अपना जीवन नहीं किसी ते की आसर हो, जिहदा अपना प्रचारक का जीवन ते जिहड़ा सेवा सिमरन वाला उहनूं बहुते ग्रंथ पढ़न की लोड़ बनी रहती, अंदर भी ज्ञान का चश्मा फुट पैंदा, उहदे सधारण वचनां का भी संगत ते आसर हो जाएगा। याद रखे जिहड़ा बंदगी वाला है, सेवा वाला है, सिमरन वाला है, उहदे सिद्धे सादे वचनां का ही संगत ते आसर हो जाएगा। आओ बाबा फरीद साहब जी सानू कलयुग के जीवन की उपदेश देंदे हन। बराग दे विचार करके अगला श्लोक आप जी उचारदे हन, प्यार नाल भावना नाल सरवण करो जी। सतनाम श्री वाहेगुरु साहिब जी, फरीदा इस तरह मौत का साध संगत की किनारा देखता है कि संसार नाशवंत है, शरीर नाशवंत है, किधर जाना है। साध संगत की काल रूपी दरिया है, शरीर रूपी किनारा है, ते उहदे च मौत का प्रवाह चल रहा है। सो क्यों देखता है मौत का किनारा जिवें दरिया का किनारा देखता होंगे, ये बाबा फरीद साहब दस रहे हैं। अग्गे जो जगत
ਤਪਿਆ ਸੁਣੀਐ ਫੂਲ ਪਵੈ ਕਾਹਾ। ਅੰਗਦ ਗੁਰੂ ਜੀ ਤਪਿਆ ਕਹਿੰਦੇ ਧਾਰਮਿਕ ਗ੍ਰੰਥਾਂ ਦੇ ਵਿੱਚ ਐਸਾ ਸੁਣੀਦਾ ਹੈ ਕਿ ਅੱਗੇ ਦੋਜਕ ਤੋਂ ਭਾਵ ਨਰਕ ਤਪਿਆ ਹੋਇਆ। ਫੂਲ ਦਾ ਅਰਥ ਹੁੰਦਾ ਪੀੜ, ਕਹਾਹਾ ਡੰਡਾ ਰੌਲੀ ਉੱਥੇ ਪਾਈ ਹੋਈ ਹੈ ਜੀਵਾਂ ਨੇ ਜਿਨ੍ਹਾਂ ਨੇ ਨਿਖਿਤ ਕਰਮ ਕੀਤੇ। ਹਾਏ ਕਰਲਾਪ ਉਹਨਾਂ ਦੀ ਸੁਣੀ ਦੀ ਹੈ ਨਰਕਾਂ ਦੇ ਵਿੱਚ। ਆ ਰਾਜਾ ਜਨਕ ਜੀ ਨੇ ਹਾਏ ਕਰਲਾਪ ਸੁਣ ਕਰਕੇ ਦਿਆ ਆਈ ਸੀ ਰਾਜੇ ਜਨਕ ਦੇ ਅੰਦਰ। ਅਤੇ ਫਿਰ ਰਾਜੇ ਜਨਕ ਨੇ ਇੱਕ ਰੱਤੀ ਨਾਮ ਦੀ ਦੇ ਕਰਕੇ ਨਰਕਾਂ ਦੇ ਕੁੰਡ ਖਾਲੀ ਕੀਤੇ ਸੀ। ਦਿਆ ਆ ਗਈ ਸੀ ਰਾਜੇ ਜਨਕ ਦੇ। ਧੰਨ ਧੰਨ ਰਾਜਾ ਜਨਕ ਹੈ ਜਿਨ ਸਿਮਰਨ ਕੀ ਉਹ ਵਿਵੇਕ, ਏਕ ਘੜੀ ਕੇ ਸਿਮਰਨ ਹੈ ਪਾਪੀ ਤਰੇ। ਇੰਨਾ ਸਿਮਰਨ ਦਾ ਫਲ ਹੈ। ਸਤਯੁਗ ਦੇ ਵਿੱਚ 10,000 ਵਰੇ ਦੀ ਭਗਤੀ, ਤ੍ਰੇਤੇ ਦੇ ਵਿੱਚ 1,000 ਵਰੇ ਦੀ ਸਾਧ ਸੰਗਤ ਦੀ ਭਗਤੀ, ਦੁਆਪਰ ਦੇ ਵਿੱਚ 100 ਸਾਲ ਅਤੇ ਕਲਯੁਗ ਦੇ ਵਿੱਚ 1 ਘੜੀ 24 ਮਿੰਟ ਦੀ ਕੀਤੀ ਹੋਈ ਸਤਸੰਗ ਇੱਕ ਬਰਾਬਰ ਹੈ। ਜਿਉਂ ਜਿਉਂ ਕਲਯੁਗ ਦਾ ਪ੍ਰਭਾਵ ਵੱਧ ਰਿਹਾ ਤਿਉਂ ਤਿਉਂ ਗਿਆਨ ਦਾ ਮਹਾਤਮ ਵੀ ਵੱਧ ਰਿਹਾ। ਪਰਮੇਸ਼ੁਰ ਦਾ ਮਿਲਾਪ, ਕਲਯੁਗ ਨੂੰ ਐਵੇਂ ਮਾੜਾ ਕਹੀ ਜਾਂਦੇ ਹੋ, ਕਲਯੁਗ ਵਰਗਾ ਤਾਂ ਯੁੱਗ ਹੀ ਨਹੀਂ। ਸਤਿਗੁਰੂ ਤਾਂ ਕਹਿੰਦੇ ਇਹ ਤਾਂ ਉੱਤਮ ਯੁੱਗ ਹੈ। ਲੱਖਾਂ ਸਾਲ ਪਹਿਲਾਂ ਭਗਤੀ ਕਰਦੇ ਸੀ, ਪਰ ਕਲਯੁਗ ਦੇ ਵਿੱਚ ਜੇ ਕੋਈ ਥੋੜ੍ਹਾ ਸਮਾਂ ਵੀ ਇਹ ਪੰਚਿਤ ਹੋ ਕੇ ਬੰਦਗੀ ਕਰ ਲਵੇ, ਉਹਨੂੰ ਪਰਮੇਸ਼ੁਰ ਦੀ ਪ੍ਰਾਪਤੀ ਸਹਿਜੇ ਹੀ ਹੋ ਜਾਵੇ। ਪਰ ਕਲਯੁਗ ਤਕੜਾ ਬੜਾ, ਕਰਨ ਨਹੀਂ ਦਿੰਦਾ ਥੋੜ੍ਹੇ ਸਮੇਂ ਵਾਸਤੇ। ਇਹ ਤਾਂ ਗੁਰਮੁਖ ਰੂਹਾਂ ਤੁਹਾਡੇ ਵਰਗੀਆਂ ਜਿਹੜੀਆਂ ਕਲਯੁਗ ਦੀ ਆਲਸ ਦੀ ਰਜਾਈ ਨੂੰ ਲਾਹ ਕਰਕੇ ਅੰਮ੍ਰਿਤ ਵੇਲੇ ਜਾਗ ਕੇ, ਅੰਮ੍ਰਿਤ ਵੇਲੇ ਦਾ ਜਾਗਣਾ ਜੇ ਕੋਈ ਜਾਗੈ ਨਿੱਤ, ਇੱਕ ਵੜਿੰਦੀ ਆਪ ਜਾਂ ਦੂਜਾ ਸਹਿਵ ਆਵੈ ਚਿੱਤ। ਆਪ ਜੀ ਧੰਨ ਭਾਗੇ ਹੋ ਜਿਹੜੇ ਅੰਮ੍ਰਿਤ ਵੇਲੇ ਆਲਸਾਂ ਨੂੰ ਤਿਆਗ ਕੇ ਚੌਥੇ ਪਹਿਰ ਦੀ ਸੰਭਾਲ ਕਰਦੇ ਹਨ। ਸੋ ਇਸ ਕਰਕੇ ਸਾਧ ਸੰਗਤ ਅੱਗੇ ਦੋਜਕ ਤਪਿਆ ਸੁਣੀਐ ਫੂਲ ਪਵੈ ਕਹਾਹਾ। ਅੱਗੇ ਤਪਿਆ ਹੋਇਆ ਦੋਜਕ ਨਰਕ ਸੁਣੀਦਾ ਹੈ, ਧਾਰਮਿਕ ਗ੍ਰੰਥਾਂ ਦੇ ਵਿੱਚ ਐਸਾ ਦੱਸਿਆ। ਫੂਲ ਤੋਂ ਭਾਵ ਉੱਥੇ ਪੀੜ ਹੁੰਦੀ ਹੈ ਜੀਵਾਂ ਨੂੰ ਜਦੋਂ ਤਸੀਹੇ ਦਿੱਤੇ ਜਾਂਦੇ ਨੇ ਕੀਤੇ ਹੋਏ ਕਰਮਾਂ ਦੇ ਮੁਤਾਬਕ। ਸਾਧ ਸੰਗਤ ਸੰਸਾਰ ਦੇ ਵਿੱਚ ਮਨੁੱਖ ਦੇ 3 ਮਿੱਤਰ ਮੰਨੇ ਗਏ, ਰਿਸ਼ਤੇਦਾਰ, ਸਾਕ ਸੰਬੰਧੀ, ਧਨ ਅਤੇ ਕਰਮ। ਰਿਸ਼ਤੇਦਾਰ ਸਾਕ ਸੰਬੰਧੀ ਸਾਧ ਸੰਗਤ ਜੀ, ਗਰੀਬ ਦਾ ਤਾਂ ਕੋਈ ਰਿਸ਼ਤੇਦਾਰ ਹੈ ਨਹੀਂ, ਤਕੜਿਆਂ ਦੇ ਧੱਕੇ ਨਾਲੇ ਬਣੀ ਜਾਂਦੇ ਆ। ਜੇ ਨਾ ਵੀ ਹੋ ਮੰਤਰੀ ਫਲਾਣਾ ਵਜ਼ੀਰ ਮੇਰਾ ਰਿਸ਼ਤੇਦਾਰ ਹੈ, ਪਰ ਗਰੀਬ ਦਾ ਕੋਈ ਨਹੀਂ, ਗਰੀਬ ਦਾ ਤਾਂ ਗੁਰੂ ਹੀ ਹੈ, ਪਰਮੇਸ਼ੁਰ ਹੀ ਹੈ। ਪਹਿਲੀ ਗੱਲ ਤਾਂ ਜਿਉਂਦਿਆਂ ਨੂੰ ਹੀ ਛੱਡ ਦਿੰਦੇ ਨੇ, ਵੱਧ ਤੋਂ ਵੱਧ ਫਿਰ ਕਬਰਾਂ 'ਚ ਲੈ ਜਾਂਦੇ ਨੇ, ਉੱਥੇ ਫਿਰ ਕਹਿ ਦਿੰਦੇ ਨੇ ਜੰਤਰ ਆਇਆ ਤੱਤਰ ਗਸਤ, ਜਿੱਧਰੋਂ ਆਇਆ ਉੱਧਰੇ ਚਲਿਆ ਜਾ, ਸਾਡੇ ਪਿੱਛੇ ਨਾ ਹੋਣਾ, ਡੱਕੇ ਤੋੜ ਕੇ ਚਿੱਠਾਂ 'ਚ ਸੁੱਟੇ ਆਉਂਦੇ। ਧਨ ਦੀ ਫਿਕਰਤਾ ਕਿੰਨਾ ਕੁ ਸਮਾਂ ਹੈ, ਜਿੰਨਾ ਸਮਾਂ ਸਵਾਸ ਨੇ, ਜਦੋਂ ਸਵਾਸ ਪੂਰੇ ਹੋ ਗਏ ਜਿਹੜਾ ਬੈਂਕ 'ਚ ਪਿਆ ਦੂਜੇ ਦੇ ਨਾਂ 'ਤੇ ਟ੍ਰਾਂਸਫਰ ਹੋ ਜਾਵੇ। ਫਿਰ ਅੱਗੇ ਕਰਮ ਨੇ ਜਿਹੜੇ ਸਾਧ ਸੰਗਤ ਕੀ ਕਰਮ ਜਿਹੜੇ ਨੇ ਨਾ ਇਹ ਕੀਤੇ ਹੋਏ ਨਾਲ ਜਾਂਦੇ, ਸ਼ੁਭ ਕਰਮਾਂ ਦਾ ਫਲ ਸ਼ੁਭ ਮਿਲਦਾ ਹੈ। ਆਸ਼ੁਭ ਕਰਮਾਂ ਦਾ ਫਲ ਫਿਰ ਨਿਖਿਤ ਕੀਤੇ ਹੋਏ ਕਰਮਾਂ ਦਾ ਫਲ, ਉਹਦੇ ਮੁਤਾਬਕ ਸਜ਼ਾ ਮਿਲਦੀ ਹੈ ਵਾਹਿਗੁਰੂ ਦੀ ਦਰਗਾਹ ਵਿੱਚ। ਅੱਗੇ ਪਾਠ ਆਵੇਗਾ। ਸੋ ਬਾਬਾ ਫਰੀਦ ਸਾਹਿਬ ਕਹਿੰਦੇ ਅੱਗੇ ਦੋਜਕ ਤਪਿਆ ਸੁਣੀਏ, ਅੱਗੇ ਦੋਜਕ ਤਪਿਆ ਨਰਕ ਤਪਿਆ ਸੁਣੀਦਾ ਹੈ, ਉੱਥੇ ਕਹਿੰਦੇ ਜੀਵਾਂ ਨੂੰ ਪੀੜ ਹੁੰਦੀ ਹੈ, ਹਾਏ ਪ੍ਰਲਾਪ ਕਰ ਰਹੇ ਨੇ, ਪਰ ਉੱਥੇ ਕੋਈ ਫਿਰ ਪੁਕਾਰ ਸੁਣਨ ਵਾਲਾ ਨਹੀਂ। ਉੱਥੇ ਫਿਰ ਕੌਣ ਬਾਂਹ ਫੜਦਾ ਹੈ ਪ੍ਰਲੋਕ ਵਿੱਚ, ਜਿੱਥੇ ਹੱਥ ਨਾ ਅੱਪੜੈ ਕੂਕ ਨਾ ਸੁਣੀਐ ਪੁਕਾਰ, ਜਿੱਥੇ ਹੱਥ ਨਾ ਅੱਪੜੈ ਤੋਂ ਭਾਵ ਜਿੱਥੇ ਕੋਈ ਹੱਥ ਨਹੀਂ ਪਹੁੰਚਦਾ, ਜਿੱਥੇ ਕਿਸੇ ਦੀ ਕੋਈ ਫਰਮਾਇਸ਼ ਨਹੀਂ ਪਹੁੰਚਦੀ। ਜੇ ਇੱਥੇ ਕਿਸੇ ਨੂੰ ਕੋਈ ਪੁਲਿਸ ਫੜ ਲਵੇ, ਕੋਈ ਮੰਤਰੀ ਸ਼ੰਤਰੀ ਤੋਂ ਫਰਮਾਇਸ਼ ਲਵਾ ਕੇ ਛੁੱਟ ਜਾਂਦਾ ਮਨੁੱਖ, ਪਰ ਉੱਥੇ ਨਹੀਂ ਸਾਧ ਸੰਗਤ ਜੀ, ਉੱਥੇ ਤਾਂ ਉਹਨਾਂ ਦੇ ਨਿਬੇੜੇ ਹੁੰਦੇ ਨੇ ਵਾਹਿਗੁਰੂ ਦੀ ਦਰਗਾਹ ਵਿੱਚ, ਉੱਥੇ ਤਾਂ ਨਾਮ ਹੀ ਸਹਾਇਤਾ ਕਰਦਾ।
ਜਾਂ ਪੂਰਨ ਮਹਾਂਪੁਰਖ ਸਹਾਇਤਾ ਕਰਦੇ ਹਨ ਜਿਵੇਂ ਰਾਜੇ ਡੰਕ ਨੇ ਕੀਤੀ ਸੀ। ਜਹ ਮਾਤ ਪਿਤਾ ਸੁਖਮੀਤ ਨਾ ਭਾਈ ਮਨ ਊਹਾ ਨਾਮ ਤੇਰਾ ਸੰਤ ਸਹਾਈ। ਜਹ ਮਹਾਂ ਭਿਆਨ ਰੂਪ ਜਬ ਦਲੈ ਤੈ ਕੇਵਲ ਨਾਮ ਸੰਗ ਤੇਰੇ ਚੱਲਦਾ। ਜਿੱਥੇ ਜਮਾਂ ਦੇ ਭਿਆਨਕ ਦਲ ਘੁੰਮ ਰਹੇ ਹਨ, ਜਿੱਥੇ ਕੋਈ ਤੇਰਾ ਮਾਈ ਬਾਪ ਨਹੀਂ, ਉੱਥੇ ਕੇਵਲ ਤੇ ਕੇਵਲ ਨਾਮ ਤੇਰੀ ਸਹਾਇਤਾ ਕਰਨ ਵਾਲਾ ਹੈ। ਜਿੱਥੇ ਹੱਥ ਨਾ ਅਪੜੈ ਕੂਕ ਨਾ ਸੁਣੀਐ ਪਕਾਰ, ਉੱਥੇ ਸਤਿਗੁਰ ਬੇਲੀ ਹੋਵੇ ਕੱਢ ਲੈ ਅੰਤੀ ਵਾਰ। ਉੱਥੇ ਸਤਿਗੁਰੂ ਵੀ ਅੰਤ ਦੇ ਸਮੇਂ ਸਹਾਇਤਾ ਕਰਦੇ ਹਨ। ਨਾਮ ਹੀ ਸਹਾਇਤਾ ਕਰਦਾ ਹੈ ਜੇ ਨਾਮ ਜਪਿਆ ਹੋਊਗਾ। ਜੇ ਨਾਮ ਹੀ ਨਹੀਂ ਜਪਿਆ ਫਿਰ ਕਿਹਨੇ ਸਹਾਇਤਾ ਕਰਨੀ ਹੈ? ਫਿਰ ਤਾਂ ਜੋ ਬਾਬਾ ਫਰੀਦ ਸਾਹਿਬ ਕਹਿੰਦੇ ਅੱਗੇ ਦੋਜਖ ਤਪਿਆ ਸੁਣੀਐ, ਅੱਗੇ ਕਹਿੰਦੇ ਨਰਕ ਤਪਿਆ ਸੁਣੀਦਾ ਹੈ, ਕੀਤੇ ਹੋਏ ਕਰਮਾਂ ਦੇ ਮੁਤਾਬਕ ਜੀਵਾਂ ਨੂੰ ਸਜ਼ਾ ਦਿੱਤੀ ਜਾਂਦੀ ਹੈ। ਫਿਰ ਉੱਥੇ ਪੀੜ ਹੁੰਦੀ ਹੈ ਅਤੇ ਚੀਕਾਂ ਰੌਲੀ ਪਾਉਂਦੇ ਹੈ, ਪਰ ਉੱਥੇ ਸੁਣਨ ਵਾਲਾ ਕੋਈ ਨਹੀਂ ਹੁੰਦਾ। ਜੇ ਨਾਮ ਜਪਿਆ ਹੋਊ ਤਾਂ ਨਾਮ ਸਹਾਇਤਾ ਕਰਦਾ, ਜੇ ਨਹੀਂ ਜਪਿਆ ਤਾਂ ਫਿਰ ਸਜ਼ਾ ਭੁਗਤਣੀ ਪੈਂਦੀ ਹੈ ਪ੍ਰਲੋਕ ਦੇ ਵਿੱਚ। ਇੱਕ ਨਾਮ ਸਭ ਸੋਚੀ ਆਈ, ਇੱਕ ਫਿਰਦੇ ਨੇ ਪਰਵਾਹ। ਇੱਕ ਨਾਮ ਨੂੰ ਸਭ ਸੋਚੀ ਆਈ, ਇੱਕ ਨਾਮ ਨੂੰ ਤਾਂ ਆਪਣੇ ਆਤਮਿਕ ਸਰੂਪ ਦੀ ਸੋਚੀ ਆ ਗਈ ਹੈ ਗੁਰੂ ਦੀ ਕਿਰਪਾ ਦੇ ਨਾਲ। ਗੁਰੂ ਅੱਗੇ ਅਰਦਾਸ ਕਰੀਏ, ਸਤਿਗੁਰੂ ਸਾਨੂੰ ਸਾਡੇ ਆਤਮਿਕ ਸਰੂਪ ਦੀ ਸੋਝੀ ਬਖਸ਼ ਦੇ। ਆਪਾਂ ਆਪਣੇ ਆਪ ਨੂੰ ਸਾਢੇ ਤਿੰਨ ਮਨ ਦੀ ਦੇਹ ਮੰਨੀ ਜਾਂਦੇ ਹਾਂ, ਪਰ ਆਪਾਂ ਦੇਹ ਨਹੀਂ। ਸਤਿਗੁਰੂ ਕਹਿੰਦੇ ਤੇਰਾ ਅਸਲ ਸਰੂਪ ਆਤਮਿਕ ਸਰੂਪ ਹੈ, ਤੂੰ ਦੇਹ ਮੰਨੀ ਜਾਂਦਾ ਆਪਣੇ ਆਪ ਨੂੰ। ਬਾਣੀ ਕਹਿੰਦੀ ਹੈ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣਾ ਮੂਲ ਪਛਾਣ ਤੂੰ। ਤੂੰ ਜੋਤ ਦੀ ਨਿਆਈ ਹੈ, ਤੇਰੇ ਅੰਦਰ ਵਾਹਿਗੁਰੂ ਦੀ ਜੋਤ ਕਿਰਿਆ ਕਰ ਰਹੀ ਹੈ। ਪਰ ਅਗਿਆਨਤਾ ਦਾ ਪਰਦਾ ਪਿਆ ਹੋਣ ਕਰਕੇ ਅੰਦਰ ਬੈਠਾ ਪਰਮੇਸ਼ਰ ਨਜ਼ਰ ਨਹੀਂ ਆ ਰਿਹਾ। ਬਜਰ ਕਪਾਟ ਨਾ ਖੁੱਲਣੀ ਗੁਰ ਸ਼ਬਦ ਖਰੀਜੈ, ਬਜਰ ਨਾਮ ਬਜਰਾ ਵਰਗੇ ਪੱਥਰਾਂ ਵਰਗੇ ਕਾਮ ਕ੍ਰੋਧ ਲੋਭ ਉਹ ਅਹੰਕਾਰ ਰੂਪੀ ਦਰਵਾਜ਼ੇ ਦਸਵੇਂ ਦੁਆਰ ਅੱਗੇ ਲੱਗੇ ਹੋਏ ਹੈ। ਇਹ ਤਾਂ ਜਦੋਂ ਗੁਰ ਸ਼ਬਦ ਦੀ ਕਮਾਈ ਕਰਾਂਗੇ ਤਾਂ ਇਹ ਦਰਵਾਜ਼ੇ ਸਾਧ ਸੰਗਤ ਟੁੱਟਣਗੇ, ਫਿਰ ਕਿਤੇ ਜਾ ਕੇ ਆਤਮਿਕ ਸਰੂਪ ਦੀ ਸੋਝੀ ਜਾਵੇਗੀ। ਇੱਕਣਾ ਨੂੰ ਸਭ ਸੋਝੀ ਆਈ, ਇੱਕਣਾ 'ਤੇ ਗੁਰੂ ਦੀ ਬਖਸ਼ਿਸ਼ ਹੋ ਗਈ, ਗੁਰੂ ਦੀ ਕਿਰਪਾ ਹੋ ਗਈ। ਗੁਰੂ ਦੀ ਕਿਰਪਾ ਤੋਂ ਬਿਨਾਂ ਅੰਮ੍ਰਿਤ ਵੇਲੇ ਨਹੀਂ ਜਾਗਿਆ ਜਾ ਸਕਦਾ, ਗੁਰੂ ਦੀ ਕਿਰਪਾ ਤੋਂ ਬਿਨਾਂ ਨਿਤਨੇਮ ਨਹੀਂ ਕੀਤਾ ਜਾ ਸਕਦਾ, ਗੁਰੂ ਦੀ ਕਿਰਪਾ ਤੋਂ ਬਿਨਾਂ ਆਤਮਿਕ ਸਰੂਪ ਦੀ ਸੋਝੀ ਨਹੀਂ ਹੋ ਸਕਦੀ। ਸੋ ਗੁਰੂ ਦੀ ਕਿਰਪਾ ਹੋਵੇਗੀ ਕਿਵੇਂ? ਸਭ ਤੋਂ ਕਰੋ ਯਤਨ, ਜੇ ਹੋਏ ਮਿਹਰਬਾਨਾ ਯਤਨ ਕਰਨਾ ਚਾਹੀਦਾ, ਅਰਦਾਸ ਕਰਨੀ ਚਾਹੀਦੀ। ਅਰਦਾਸ ਦੇ ਬੀਜ ਵਿੱਚੋਂ ਭਗਤੀ ਦੇ ਫਲ ਦੀ ਪ੍ਰਾਪਤੀ ਹੁੰਦੀ ਹੈ। ਗੁਰੂ ਅੱਗੇ ਬੇਨਤੀ ਕਰੀਏ, ਅਰਦਾਸ ਕਰੀਏ ਕਿ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ੋ, ਨਿਤਨੇਮ ਦੀ ਦਾਤ ਬਖਸ਼ੋ। ਜੇ ਕੋਈ ਕਹੇ ਮੈਂ ਅੰਮ੍ਰਿਤ ਵੇਲੇ ਜਾਗਣ ਦੇ ਈਗੋ ਹੈ ਹੋਵੇ ਨਹੀਂ, ਮੈਂ ਉੱਚਾ ਸੁੱਚਾ ਜੀਵਨ ਰੱਖ ਲਵਾਂਗਾ, ਨਹੀਂ ਰੱਖ ਸਕਦਾ। ਵੱਡੇ ਵੱਡੇ ਲੋੜਗੇ ਸੀ, ਭਾਈ ਗੁਰਦਾਸ ਸਾਹਿਬ ਜੀ ਨੇ ਇੱਕ ਵਾਰੀ ਪੰਗਤੀ ਦੇ ਪ੍ਰਚਾਰਨ ਕਰ ਦਿੱਤੀ ਸੀ ਵੀ ਜੇ ਗੁਰੂ ਕੋਈ ਕੌਤਕ ਕਰਦਾ ਸਿੱਖ ਸਿਰਕ ਨਹੀਂ ਸਿੱਖ ਨੂੰ ਹਾਰਨਾ ਚਾਹੀਦਾ। ਫਿਰ ਮੁਆਫ਼ੀ ਮੰਗਣੀ ਪਈ ਸੀ, ਐਸੀ ਛੇਵੇਂ ਪਾਤਸ਼ਾਹ ਨੇ ਕਸਬੱਟੀ ਲਾ ਦਿੱਤੀ ਸੀ ਵੀ ਸਿੱਖ ਕਾਹਦਾ ਵਿਚਾਰਾ ਹੈ, ਇਹ ਤਾਂ ਗੁਰੂ ਏ ਕਿਰਪਾ ਕਰਕੇ ਸਾਡੇ ਜੀਵਨ ਨੂੰ ਉੱਚਾ ਸੁੱਚਾ ਰੱਖ ਸਕਦਾ। ਸਾਧ ਸੰਗਤ ਜੀ ਮਨ ਬੜਾ ਭਗਤੀ, ਇਹਦਾ ਪਤਾ ਨਹੀਂ ਕਿੱਥੇ ਡੋਲ ਜੇ ਖੋਤੇ ਦੀ ਨਹੀਂ ਆਈ, ਮਨ ਕੋਟ ਹਰ ਜਗ੍ਹਾ ਨਹੀਂ ਵਿਸਾਸ। ਇਹ ਮਨ ਦਾ ਨਹੀਂ ਕੋਈ ਭਰੋਸਾ ਕਿੱਥੇ ਡੋਲ ਜਾਵੇ। ਜਿਵੇਂ ਆ ਬਿਲਡਿੰਗ ਹੈ ਦਰਬਾਰ ਸਾਹਿਬ ਦੀ, ਥਾਂਵਲਿਆਂ ਦੇ ਆਸਰੇ ਤੇ ਖੜੀ ਹੈ, ਇਸੇ ਤਰ੍ਹਾਂ ਮਨ ਹੈ ਜਿਹੜਾ ਜਿਉਂ ਮੰਦਰ ਕੋ ਥੰਮੇ ਥੰਮਣ, ਤਿਉਂ ਗੁਰ ਕਾ ਸ਼ਬਦ ਬਣੇ ਅਸਥੰਮਣ। ਜਿਵੇਂ ਵੱਡੇ ਵੱਡੇ ਮਹਿਲਾਂ ਨੂੰ ਥੰਮਾਂ ਦੇ ਆਸਰੇ ਤੇ ਛੱਤਾਂ ਖੜਦੀਆਂ ਨੇ, ਇਸੇ ਤਰ੍ਹਾਂ ਜਿਹੜਾ ਮਨ ਹੈ, ਮਨ ਨੂੰ ਟਕਾ, ਮਨ ਨੂੰ ਅਸਥਿਤੀ ਪ੍ਰਾਪਤ ਹੁੰਦੀ ਹੈ ਗੁਰੂ ਸ਼ਬਦ ਦੇ ਆਸਰੇ ਨਾਲ। ਮਨ ਟਿਕਦਾ ਜਦੋਂ ਮਨ ਡੋਲਦਾ ਦਿਖੇ ਤਾਂ ਨਾਮ ਦਾ ਹੋੜਾ ਦੇ ਦੇਣਾ ਚਾਹੀਦਾ, ਗੁਰੂ ਉੱਤੇ ਅਰਦਾਸ ਕਰਨੀ ਚਾਹੀਦੀ। ਮਨ ਦੇ ਮਤੇ ਨਾ ਚੱਲੀਏ, ਮਨ ਦੇ ਮਤੇ ਅਨੇਕ। ਕਿਸੇ ਮਹਾਤਮਾ ਨੇ ਐਸਾ ਵਚਨ ਕੀਤਾ, ਕਹਿੰਦੇ ਮਨ ਦੇ ਮਾਰੇ ਮਰ ਗਏ ਕਾਜੀ ਮੁੱਲਾ ਸੇ। ਵੱਡੇ ਵੱਡਿਆਂ ਨੂੰ ਲੈ ਡੁੱਬਿਆ। ਸਾਧ ਕੀ ਨੂੰ ਕਹਿੰਦੇ ਆ? ਮੰਮਾ ਮਨ ਸਿਉ ਸਾਧ ਹੈ, ਮਨ ਸਾਧੇ ਸਿੱਧ ਹੋਏ। ਸਿੱਧ ਪੁਰਸ਼ ਹੋਇਆ ਕਿ ਮਨ ਸਾਧ ਹੈ।
ਇਹ ਨਹੀਂ ਵੀ ਵੱਡੀਆਂ ਵੱਡੀਆਂ ਚਟਾਵਾਂ ਵਧਾ ਲਈਆਂ ਸਿਰ 'ਚ ਸੁਆਹ ਪਾਈ ਫਿਰਦਾ ਹੈ ਤੇ ਜੀਵਨ ਦੁਨੀਆਦਾਰਾਂ ਤੋਂ ਵੀ ਥੱਲੇ ਡਿੱਗਿਆ ਉਹ ਕਾਹਦਾ ਸਿੱਧਾ ਹੈ ਕਾਹਦਾ ਸਾਧ ਹੈ ਸਾਧ ਨਾਮ ਨਿਰਮਲਤਾ ਕੇ ਕਰਨ ਸੋ ਬਾਬਾ ਫਰੀਦ ਸਾਹਿਬ ਕਹਿੰਦੇ ਇੱਕਣਾ ਤੇ ਕਿਰਪਾ ਹੋ ਗਈ ਗੁਰੂ ਦੀ ਬਖਸ਼ਿਸ਼ ਹੋ ਗਈ ਇੱਕਣਾ ਨੂੰ ਸਭ ਸੋਝੀ ਆਈ ਆਤਮਕ ਸਰੂਪ ਦੀ ਪ੍ਰਾਪਤੀ ਹੋ ਗਈ ਗੁਰੂ ਦੀ ਕਿਰਪਾ ਦੇ ਨਾਲ ਇੱਕ ਫਿਰਦਾ ਬੇਪਰਵਾਹ ਇੱਕ ਬੇਪਰਵਾਹ ਹੋਏ ਤੁਰੇ ਫਿਰਦੇ ਕਹਿੰਦੇ ਅੱਧਾ ਔਕਾ ਹਾਈ ਨੀ ਈਟ ਐਂਡ ਡਰਿੰਕ ਵੀ ਵੈਰੀ ਸ਼ੈਰ ਫਾਰ ਸ਼ੈਰ ਵੀ ਹੈ ਟੂ ਗਾਈ ਖਾਓ ਪੀਓ ਕਹਿੰਦੇ ਐਸ਼ ਕਰੋ ਇੱਕ ਦਿਨ ਮਰ ਜਾਣਾ ਬੇਪਰਵਾਹ ਹੋਏ ਤੁਰੇ ਫਿਰਦੇ ਨੇ ਜੀਵੋ ਦੇ ਸਹਿਤ ਹੰਕਾਰ ਦੇ ਸਹਿਤ ਵਿਸ਼ੇ ਵਿਕਾਰਾਂ 'ਚ ਬੇਪਰਵਾਹ ਹੋਏ ਤੁਰੇ ਫਿਰਦੇ ਹੈ ਕਹਿੰਦੇ ਕੋਈ ਜਨ ਮੁਕਤ ਨਹੀਂ ਕੋਈ ਅੱਗਾ ਨਹੀਂ ਤੇ ਇੱਕਣਾ ਨੂੰ ਗੁਰੂ ਦੀ ਕਿਰਪਾ ਦੇ ਨਾਲ ਆਤਮਕ ਸਰੂਪ ਦੀ ਸੋਝੀ ਹੋ ਗਈ ਹੈ ਅਮਲ ਚ ਕੀਤਿਆ ਦੁਨੀ ਵਿੱਚ ਸੇ ਦਰਗਹਿ ਉਗਾਹਾ ਅਮਲ ਤੋਂ ਭਾਵ ਜਿਹੜੇ ਸ਼ੁਭ ਕਰਮ ਕੀਤੇ ਹੈ ਨਾ ਜਾਂ ਖੋਟੇ ਕਰਮ ਕੀਤੇ ਨੇ ਉਗਾਹਾ ਤੋਂ ਭਾਵ ਹੈ ਗਵਾਹੀ ਦਿੰਦੇ ਨੇ ਉਹ ਕਰਮ ਉਗਾਹਾ ਦਾ ਅਰਥ ਹੈ ਗਵਾਹੀ ਉਹ ਦਰਗਾਹ ਦੇ ਵਿੱਚ ਫਿਰ ਗਵਾਹ ਬਣਦੇ ਨੇ ਤੇਰੇ ਕੀਤੇ ਹੋਏ ਕਰਮ ਜੇ ਸਿਮਰਨ ਕੀਤਾ ਬੰਦਗੀ ਕੀਤੀ ਹੈ ਸ਼ੁਭ ਕਰਮ ਕੀਤੇ ਨੇ ਉਹ ਗਵਾਹੀ ਉਸ ਤਰ੍ਹਾਂ ਦੀ ਫਿਰ ਤੇਰੇ ਕਰਮ ਦੇਣਗੇ ਕੀਤੇ ਕਰਮ ਤੇਰੇ ਨਾਲ ਜਾਣਗੇ ਬਾਕੀ ਕੁਝ ਨਹੀਂ ਜਾਣਾ ਸੂਖਸ਼ਮ ਸਰੀਰ ਦੇ ਨਾਲ ਕੀਤੇ ਕਰਮ ਜਾਂਦੇ ਹੈ ਆਵਣ ਜਾਂ ਕੀਤਿਆਂ ਦੁਨੀ ਵਿੱਚ ਸੇ ਦਰਗਹਿ ਉਗਾਹਾ ਕੀਤੇ ਹੋਏ ਕਰਮ ਤੇਰੀ ਦਰਗਾਹ ਵਿੱਚ ਗਵਾਹੀ ਦੇਣਗੇ ਇਸ ਕਰਕੇ ਸ਼ੁਭ ਕਰਮ ਕਰ ਗੁਰੂ ਦੀ ਅੱਗੇ ਜੋਦਰੀ ਕਰ ਬੇਨਤੀ ਕਰ ਸੱਚੇ ਪਾਤਸ਼ਾਹ ਮੇਰੇ ਕੋਲੋਂ ਸ਼ੁਭ ਕਰਮ ਨਹੀਂ ਕਰਵਾਏ ਗੁਰੂ ਅੱਗੇ ਬੇਨਤੀ ਕਰ ਉਪਰਾਲਾ ਕਰ ਉਗਮ ਕਰ ਕਰੋ ਯਤਨ ਜੇ ਹੋਏ ਮਿਹਰਬਾਨਾ ਯਤਨ ਕਰ ਗੁਰੂ ਨੇ ਤੇਰੇ ਤੇ ਬਖਸ਼ਿਸ਼ ਕੀਤੀ ਹੈ ਕਿੰਨਾ ਸੁੰਦਰ ਸਰੀਰ ਤੈਨੂੰ ਬਖਸ਼ ਦਿੱਤਾ ਹੁਣ ਕਈ ਕਹਿੰਦੇ ਆ ਜੇ ਗੁਰੂ ਨਾਮ ਜਪਾਊ ਤਾਂ ਜਪ ਲਵਾਂਗੇ ਜੇ ਗੁਰੂ ਕਿਰਪਾ ਕਰੂ ਗੁਰੂ ਨੇ ਤਾਂ ਤੇਰੇ ਤੇ ਕਿਰਪਾ ਕਰਤੀ ਕਵਲ ਮੂਲ ਤੇ ਕਵਲ ਦ੍ਰਿਸ਼ਟਾਨੀ ਕਿੱਦਾਂ ਦੇ ਗੰਦੇ ਪਾਣੀ ਤੋਂ ਤੇਰਾ ਸਰੀਰ ਬਣਿਆ ਤੇ ਕਿੰਨਾ ਸੋਹਣਾ ਬਣਾ ਕੇ ਤੈਨੂੰ ਸੰਸਾਰ 'ਚ ਭੇਜਿਆ ਹੈ ਪਿਤਾ ਦੇ ਬਿੱਤ ਤੋਂ ਮਾਤਾ ਦੀ ਰੱਤ ਤੋਂ ਤੇਰਾ ਸਰੀਰ ਬਣਿਆ ਹੈ ਇੱਕ ਗੰਦੇ ਪਾਣੀ ਤੋਂ ਸਰੀਰ ਬਣਿਆ ਪਰ ਕਿੰਨਾ ਸੁੰਦਰ ਬਣਾ ਕੇ ਮਾਤ ਲੋਕ 'ਚ ਭੇਜਿਆ ਗੁਰੂ ਨੇ ਬਖਸ਼ਿਸ਼ ਕਰਤੀ ਹੁਣ ਤੇਰਾ ਫਰਜ਼ ਬਣਦਾ ਉੱਦਮ ਕਰਨ ਦਾ ਉੱਦਮ ਕਰੇ ਦਿਆ ਜੀਓ ਤੂੰ ਕਮਾਉਂਦੇ ਆ ਰੋਟੀ ਖਾਣ ਵੇਲੇ ਕਦੇ ਨੀ ਕਹਿੰਦਾ ਵੀ ਜੇ ਗੁਰੂ ਰੋਟੀ ਖਵਾਉ ਤਾਂ ਖਾਵਾਂਗਾ ਜੇ ਚੰਗਾ ਕਰਮ ਕਰਨਾ ਗੁਰੂ ਦੇ ਸਿਰ ਤੇ ਸੁਰ ਦੇਣਾ ਵੀ ਜੇ ਗੁਰੂ ਕਿਰਪਾ ਕਰੂ ਹਾਂ ਗੁਰੂ ਕਿਰਪਾ ਕਰੇਗਾ ਗੁਰੂ ਅੱਗੇ ਅਰਦਾਸ ਬੇਨਤੀ ਕਰੀਏ ਉੱਦਮ ਕਰਨਾ ਵੀ ਜ਼ਰੂਰੀ ਹੈ ਗੁਰੂ ਸਾਹਿਬ ਉੱਦਮ ਕਰਨ ਲਈ ਵੀ ਪ੍ਰੇਰਦੇ ਨੇ ਕਿ ਅੰਮ੍ਰਿਤ ਵੇਲੇ ਜਾਪ ਉੱਦਮ ਕਰ ਸੋ ਇਸ ਕਰਕੇ ਅਮਰ ਜੇ ਕੀਤਿਆਂ ਦੁਨੀ ਵਿੱਚ ਸੇ ਦਰਗੇ ਉਗਾਹਾ ਜੋ ਕਰਮ ਸੰਸਾਰ ਦੇ ਵਿੱਚ ਦੁਨੀਆਂ 'ਚ ਕੀਤੇ ਹੈ ਉਹ ਤੇਰੀ ਪ੍ਰਲੋਕ ਵਿੱਚ ਗਵਾਹੀ ਭਰਨਗੇ ਫਰੀਦਾ ਦਰਿਆਵੈ ਕੰਨੈ ਬਬੂਲਾ ਬੈਠਾ ਕੇਲ ਕਰੇ ਇੱਕ ਦਿਨ ਬਾਬਾ ਫਰੀਦ ਸਾਹਿਬ ਆਪਣੀ ਨਾਮ ਦੀ ਮਸਤੀ ਦੇ ਦਰਿਆ ਦੇ ਕਿਨਾਰੇ ਤੇ ਘੁੰਮ ਰਹੇ ਇਹਦੀ ਅਖਾਣ ਕਾ ਸਰੋਤ ਨੀ ਤਾਂ ਇੱਕ ਬਗਲਾ ਸੀ ਸਤ ਸੰਗਤ ਉਹਨੇ ਡੱਡੀ ਫੜੀ ਹੋਈ ਹੈ ਚੁੱਜ ਵਿੱਚ ਕਦੇ ਉੱਪਰ ਸੁੱਟਦਾ ਕਦੇ ਥੱਲੇ ਪੁੱਜ ਲੈਂਦਾ ਹੈ ਕਿਉਂ ਕ੍ਰੀੜਾ ਕਰ ਰਿਹਾ ਕਲੋਲਾ ਕਰ ਰਿਹਾ ਤਾਂ ਕੀ ਦੇਖਿਆ ਬਾਬਾ ਫਰੀਦ ਸਾਹਿਬ ਨੇ ਉਹ ਮਸਤੀਆਂ ਕਰਦਾ ਬਗਲਾ ਇੰਨੀ ਨੂੰ ਬਾਜ ਆ ਗਿਆ ਬਾਜ ਨੇ ਝਪੱਟ ਮਾਰੀ ਅਤੇ ਉਸ ਬਗਲੇ ਨੂੰ ਨਿਗਲ ਲਿਆ ਫਿਰ ਇਹ ਸਲੋਕ ਉਚਾਰਨਾ ਕੀਤਾ ਇਹਦੇ ਅੰਤਰੀਵ ਅਰਥ ਵੀ ਆਪਾਂ ਵਿਚਾਰਾਂਗੇ ਇਹ ਆਪਣੇ ਸਾਰਿਆਂ ਲਈ ਹੋਆ ਕੱਲੇ ਬਗਲੇ ਲਈ ਫਰੀਦਾ ਦਰਿਆ ਦਾ ਕੰਨੇ ਬਗਲਾ ਬੈਠਾ ਕੀ ਕਰੇ ਦਰਿਆ ਦੇ ਕਿਨਾਰੇ 'ਤੇ ਬੈਠਾ ਬਗਲਾ ਕਲੋਲਾ ਕਰ ਰਿਹਾ ਹੈ ਅਤੇ ਅੱਗੇ ਕੀ ਹੋਇਆ ਦੱਸਦੇ ਹਨ ਕੇਲ ਕਰਿੰਦੇ ਹੰਜ ਨੂੰ ਅਚਿੰਤੇ ਬਾਜ ਪਏ ਕਲੋਲਾ ਕਰਦੇ ਦੇ ਹੰਜ ਨਾਮ ਬਗਲੇ ਦਾ ਹੈ ਕਲੋਲਾ ਕਰਦੇ ਤੇ ਕਹਿੰਦੇ ਬਾਜ ਨੇ ਝਪੱਟ ਮਾਰੀ ਜਦੋਂ ਝਪੱਟ ਮਾਰੀ ਤੇ ਸਾਰਾ ਕੁਝ ਵਿੱਚ ਰਹਿ ਗਿਆ ਸਾਧ ਸੰਗਤ ਉਹਨੇ ਸੋਚਿਆ ਹੀ ਨਹੀਂ ਸੀ ਕਿ ਮੇਰੇ ਨਾਲ ਇਹ ਵੀ ਹੋ ਜਾਵੇਗਾ ਪਰ ਜਦੋਂ ਬਾਜ ਨੇ ਝਪੱਟ ਮਾਰੀ ਬਾਬਾ ਫਰੀਦ ਸਾਹਿਬ ਨੇ ਦੇਖਿਆ
कि वो बाज का आहार बन गया है अगला बाज पे किस रब दे केला विसरिया जदों बाज पे किस रब दे हुक्म दे मुताबिक जदों बाज ने झपट मारी ता सब कुछ उहदा खत्म हो गया ਜਿਹੜੀਆਂ ਕਰੋਲਾਂ ਕਰਦਾ ਸੀ ਉਹ ਉਹਨੂੰ ਵਿਸਰ ਗਈਆਂ ਭੁੱਲ ਗਈਆਂ ਜੋ ਮਨ ਚਿੱਤ ਦਾ ਚੇਤੇ ਸਨ ਸੋ ਕਰਨੀ ਰੱਬ ਕੀਆਂ ਬਗਲਾ ਤਾਂ ਡੱਡੀ ਦੇ ਨਾਲ ਕਰੋਲਾਂ ਕਰਦਾ ਕਦੇ ਉੱਪਰ ਸੁੱਟਦਾ ਕਦੇ ਥੱਲੇ ਗੁੱਜ ਲੈਂਦਾ ਹੈ ਉਹਦੇ ਚਿੱਤ ਚੇਤਾ ਵੀ ਸੀ ਵੀ ਮੇਰੇ ਤੇ ਝਪਟ ਪੈ ਜਾਵੇਗੀ ਬਾਜ ਦੀ ਜੋ ਮਨ ਚਿੱਤ ਨਾ ਚੇਤੇ ਸਨ ਸੋ ਗਾਲੀ ਰੱਬ ਕੀਆਂ ਉਹ ਗੱਲਾਂ ਉਹਦੇ ਨਾਲ ਹੋ ਗਈਆਂ ਇਹਦਾ ਅੰਤਰੀਬ ਭਾਵ ਇਹ ਹੈ ਫਰੀਦਾ ਦਰਿਆ ਹੈ ਕੰਨੇ ਬਗਲਾ ਇਹ ਸੰਸਾਰ ਰੂਪੀ ਸਾਧ ਸੰਗਤੀ ਦਰਿਆ ਹੈ ਜੀਵ ਰੂਪੀ ਬਗਲਾ ਹੈ ਜੀਵ ਰੂਪ ਗੰਭੀ ਬਗਲਾ ਹੈ ਤੇ ਕਲੋਲਾ ਕਰਦਾ ਧੀਆਂ ਪੁੱਤਰਾਂ ਦੇ ਮੋਹ ਪਿਆਰ ਦੇ ਵਿੱਚ ਖਚਤ ਹੋਇਆ ਕਲੋਲਾ ਕਰਦਾ ਉਹਨਾਂ ਦੇ ਲਈ ਠੱਗੀਆਂ ਮਾਰਦਾ ਹੈ ਕਈ ਪ੍ਰਕਾਰ ਦੀਆਂ ਕਲੋਲਾ ਕਰਦਾ ਪਰ ਇਹਨੂੰ ਪਤਾ ਨਹੀਂ ਹੁੰਦਾ ਇਹ ਅਗਿਆਨਤਾ ਦੇ ਵਿੱਚ ਹੋ ਕੇ ਭੁੱਲਿਆ ਬੈਠਾ ਕਿ ਜਦੋਂ ਜਮਦੂਤ ਰੂਪੀ ਬਾਜ ਨੇ ਮੇਰੇ ਤੇ ਝਪਟ ਮਾਰੀ ਤੇ ਫਿਰ ਇਹ ਸਾਰੀਆਂ ਕਰੋਲਾਂ ਇੱਥੇ ਰਹਿ ਜਾਣੀਆਂ ਨੇ ਤੇ ਜਮਦੂਤ ਬਾਜ ਜਿਹੜਾ ਝਪਟ ਮਾਰ ਕੇ ਜਮ ਰੂਪੀ ਲਾੜਾ ਮੇਰੀ ਜਿੱਤ ਨੂੰ ਪਹੁੰਚੀ ਨੂੰ ਵਿਆਹ ਕੇ ਲੈ ਜਾਵੇਗਾ ਮੌਤ ਤਾਂ ਚਿੱਤ ਚੇਤੇ ਵੀ ਇਹਦੇ ਮੌਤ ਤਾਂ ਆਪਣੇ ਚਿੱਤ ਚੇਤੇ ਵੀ ਕਹਿੰਦੇ ਜ਼ਰੂਰ ਆ ਵੀ ਇੱਕ ਦਿਨ ਜਾਣਾ ਹੈ ਪਰ ਹਿਰਦੇ 'ਚ ਨਹੀਂ ਵਸਾਇਆ ਜਿਸ ਦਿਨ ਮਰਨਾ ਹਿਰਦੇ 'ਚ ਵਸ ਗਿਆ ਆਪਾਂ ਸਿਮਰਨ ਕਰਨ ਨੂੰ ਨਹੀਂ ਹਟਾਂਗੇ ਅੱਠੇ ਪਹਿਰੇ ਨਾਮ ਜਪੀ ਜਾਵਾਂ ਨਾਲੇ ਵੇਖ ਰਿਹਾ ਵੀ ਸੰਸਾਰ ਚਲੋ ਕਿੰਨੇ ਜਾ ਰਹੇ ਨੇ ਕਿੰਨੇ ਨਵੇਂ ਆ ਰਹੇ ਨੇ ਪਰ ਅਜੇ ਨਿਸ਼ਚਾ ਨਹੀਂ ਹੋਇਆ ਉੱਤੋਂ ਕਹੀ ਜਾਂਦੇ ਹਾਂ ਵੀ ਇੱਥੇ ਕੁਝ ਨਹੀਂ ਇੱਕ ਦਿਨ ਜਾਣਾ ਪੈਣਾ ਅਜੇ ਹਿਰਦੇ 'ਚ ਇਹ ਗੱਲ ਵਸੀ ਨਹੀਂ ਸੋ ਸੰਸਾਰ ਰੂਪੀ ਦਰਿਆ ਦੇ ਕਿਨਾਰੇ 'ਤੇ ਜੀਵ ਰੂਪ ਦੰਭੀ ਬਗਲਾ ਬੈਠਾ ਹੈ ਤੇ ਕਰੋਲਾ ਕਰ ਰਿਹਾ ਪਰਿਵਾਰ ਦੇ ਨਾਲ ਹੱਸ ਖੇਡ ਰਿਹਾ ਹੈ ਕਈ ਪ੍ਰਕਾਰ ਦੇ ਪ੍ਰਪੰਚ ਕਰਕੇ ਪਰਿਵਾਰ ਨੂੰ ਪਾਲ ਰਿਹਾ ਬਹੁਤ ਪ੍ਰਪੰਚ ਕਰ ਸੁੱਧ ਤਾਰਾ ਭਿਆਨ ਲਟਾਵੈ ਬਹੁਤ ਪ੍ਰਕਾਰ ਦੇ ਢੰਗ ਬੰਨ ਕਰਕੇ ਮਾਇਆ ਲਿਆ ਕੇ ਪਰਿਵਾਰ ਨੂੰ ਚਾਹੇ ਠੱਗੀਏ ਮਾਰਦੀਆਂ ਪੈਣ ਦੂਜੇ ਦਾ ਗਲਾ ਹੀ ਘੁੱਟਣਾ ਪਵੇ ਪਰਿਵਾਰ ਨੂੰ ਪਾਲ ਰਿਹਾ ਪਰ ਇਹਨੂੰ ਇਹ ਨਹੀਂ ਪਤਾ ਵੀ ਤੈਨੂੰ ਕਰੋਲਾ ਕਰਦੇ ਨੇ ਕਿ ਤੈਨੂੰ ਜਮਦੂਤ ਰੂਪ ਬਾਜ ਨੇ ਝਪਟ ਲੈਣਾ ਬਾਬਾ ਫਰੀਦ ਸਾਹਿਬ ਕਹਿੰਦੇ ਦੰਭੀ ਜੀਵ ਰੂਪ ਬਗਲਾ ਸੰਸਾਰ ਰੂਪੀ ਜਿਹੜਾ ਦਰਿਆ ਹੈ ਉਹਦੇ ਕਿਨਾਰੇ 'ਤੇ ਬੈਠਾ ਕਰੋਲਾ ਕਰਦਾ ਹੈ ਕਰੋਲਾ ਕਰਦੇ ਨੂੰ ਇੱਕ ਦਿਨ ਅਚਾਨਕ ਹੀ ਜਮਦੂਤ ਰੂਪ ਬਾਜ ਨੇ ਆ ਕੇ ਝਪਟ ਜਦੋਂ ਮਾਰੀ ਬਾਹਰ ਪੈ ਇਸ ਰੱਬ ਦੇ ਉਸ ਵਾਹਿਗੁਰੂ ਦੇ ਹੁਕਮ ਦੇ ਮੁਤਾਬਕ ਹੀ ਸੰਸਾਰ ਵਿੱਚ ਆਉਣਾ ਹੋਇਆ ਅਤੇ ਹੁਕਮ ਦੇ ਮੁਤਾਬਕ ਹੀ ਸੰਸਾਰ ਤੋਂ ਜਾਣਾ ਪਵੇਗਾ ਜਿਸ ਦਿਨ ਸਰੀਰ ਰੂਪੀ ਘੜੇ ਵਿੱਚੋਂ ਸਵਾਸਾਂ ਰੂਪੀ ਪਾਣੀ ਮੁੱਕ ਗਿਆ ਅਤੇ ਉਸ ਦਿਨ ਫਿਰ ਜਾਣਾ ਪਵੇਗਾ ਜਿਸ ਦਿਨ ਪਰਾਲਭ ਮੁੱਕ ਗਈ ਸੋ ਕਰੋਲਾ ਕਰਦੇ ਤੇ ਜਦੋਂ ਵਾਹਿਗੁਰੂ ਦੇ ਹੁਕਮ ਦੇ ਮੁਤਾਬਕ ਜਮਦੂਤ ਰੂਪ ਬਾਜ ਨੇ ਝਪਟ ਮਾਰੀ ਤਾਂ ਸਾਰੀਆਂ ਕਰੋਲਾਂ ਵਿਸਰ ਗਈਆਂ ਇਹਨੂੰ ਚਿੱਤ ਚੇਤਾ ਵੀ ਨਹੀਂ ਸੀ ਵੀ ਇਸ ਤਰ੍ਹਾਂ ਵੀ ਮੈਂ ਸੰਸਾਰ ਤੋਂ ਤੁਰ ਜਾਵਾਂਗਾ ਆਹ ਕਈਆਂ ਦਾ ਦੇਖਿਆ ਸਰ ਸੰਗਤ ਕੀ ਹੈ ਹੱਸਦੇ ਖੇਡਦੇ ਰੋਟੀ ਖਾਂਦਿਆਂ ਨੂੰ ਮੈਂ ਮੌਤ ਆ ਗਈ ਤੁਰ ਗਏ ਬੈਠੇ ਬੈਠਿਆਂ ਨੂੰ ਮੈਂ ਕੁਝ ਹੋ ਗਿਆ ਚਿੱਤ ਚੇਤਾ ਵੀ ਨਹੀਂ ਹੁੰਦਾ ਆਪਾਂ ਕਹਿੰਦੇ ਉਹ ਤਾਂ ਚੰਗਾ ਭਲਾ ਸੀ ਰਾਤ ਕੀ ਹੋ ਗਿਆ ਰਾਤੋਂ ਰਾਤ ਸਵੇਰੇ ਚੜ੍ਹਾਈ ਕਰ ਗਿਆ ਇੱਥੇ ਤਾਂ ਇੱਕ ਸਾਹਸ ਆ ਗਿਆ ਦੂਜੇ ਦੀ ਆਸ ਨਹੀਂ ਸੋ ਇਸ ਕਰਕੇ ਸਾਧ ਸੰਗਤ ਜੀ ਜੋ ਮਨ ਚਿੱਤ ਨਾਲ ਚੇਤੇ ਸਨ ਕਈ ਵਾਰੀ ਸਾਡੇ ਚਿੱਤ ਚੇਤਾ ਵੀ ਨਹੀਂ ਹੁੰਦਾ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਜਾਂਦੀਆਂ ਹਨ ਸੋ ਇਹ ਜੀਵ ਦੀ ਐਸੀ ਹਾਲਤ ਹੈ ਇਹ ਜੀਵ ਰੂਪ ਦੰਭੀ ਬਗਲੇ ਦੀ ਐਸੀ ਹਾਲਤ ਹੈ ਸੰਸਾਰ ਰੂਪੀ ਦਰਿਆ ਦੇ ਕਿਨਾਰੇ 'ਤੇ ਬੈਠਾ ਪਰਿਵਾਰ ਨਾਲ ਕਰੋਲਾ ਕਰਦਾ ਪਰ ਇਹਨੂੰ ਚਿੱਤ ਚੇਤਾ ਵੀ ਨਹੀਂ ਹੁੰਦਾ ਵੀ ਕਦੋਂ ਜਮਦੂਤ ਰੂਪ ਬਾਜ ਨੇ ਆ ਕੇ ਮੈਨੂੰ ਪਕੜ ਲੈਣਾ ਫਿਰ ਸਾਰੀਆਂ ਕਰੋਲਾਂ ਪੀੜਾ ਪਿੱਛੇ ਰਹਿ ਜਾਂਦੀਆਂ ਨੇ ਸਭ ਕੁਝ ਇੱਥੇ ਛੱਡ ਕੇ ਤੁਰ ਜਾਂਦਾ ਹੈ ਸਾਡੇ ਤੇ ਮਨ ਦੇ ਰੂਪੀ ਚੱਲੇ ਪਾਣੀ ਅੰਨ ਸਤਿ ਸੰਗਤ ਜੀ ਜਿਹੜੀ ਨਰੋਈ ਦੇਹ ਹੁੰਦੀ ਹੈ ਸਾਡੇ ਤਿੰਨ ਮਨ ਦੀ ਮੰਨੀ ਗਈ ਹੈ ਕਾਰਕ ਸਾਡੇ ਤਿੰਨ ਹੱਥ ਘਣੀ ਦਾ ਪਾਉਣੇ ਚਾਰ ਵੱਧ ਤੋਂ ਵੱਧ ਪਾਉਣੇ ਚਾਰ ਦੀ ਵੱਧ ਤੋਂ ਵੱਧ ਜਿਹੜਾ ਸਰੀਰ ਹੈ ਸਾਡੇ ਤਿੰਨ ਮਨ ਦੇਹ ਵੀ ਚੱਲਦਾ ਪਾਣੀ ਅੰਨ ਤੇ ਪਾਣੀ
ਤੇ ਅੰਨ ਦੇ ਆਸਰੇ ਤੇ ਇਹ ਦੇਹ ਚੱਲ ਰਹੀ ਹੈ। ਅੰਨਵੰਨੀ ਦੇਹ, ਜੇ ਅੰਨ ਨਹੀਂ ਖਾਵਾਂਗੇ ਤਾਂ ਬਲੱਡ ਨਹੀਂ ਬਣਨਾ, ਸਰੀਰ ਨੇ ਕਮਜ਼ੋਰ ਹੋ ਜਾਣਾ। ਸਾਡੇ ਪ੍ਰਹਿਪਣ ਦੇਹੁਰੀ ਚੱਲੇ ਪਾਣੀ ਖਾਣ। ਬਾਬਾ ਫਰੀਦ ਸਾਹਿਬ ਬੈਠੇ ਹੈ ਤਾਂ ਕਿਸੇ ਮੁਰਦੇ ਨੂੰ ਆਰਥੀ ਦੇ ਉੱਪਰ ਚਾਰ ਜਾਣੇ ਚੁੱਕੀ ਜਾ ਰਹੇ ਨੇ ਕਾਨੀ ਡੱਗੇ। ਇਸ ਚੀਜ਼ ਨੂੰ ਦੇਖ ਕੇ ਬਾਬਾ ਫਰੀਦ ਸਾਹਿਬ ਨੇ ਬਰਾਤ ਵਿੱਚ ਆ ਕੇ ਸਲੋਕ ਇਹ ਉਚਾਰਨਾ ਕੀਤਾ ਕਿ ਸਾਡੇ ਤਨ ਮਨ ਦੀ ਦੇਹ ਹੈ ਤੇ ਜੀਵ ਪਾਣੀ ਦੇ ਅੰਨ ਦੇ ਆਸਰੇ ਤੇ ਚੱਲ ਰਹੀ ਹੈ ਤੇਰੀ। ਆਇਓ ਬੰਦਾ ਦੁਨੀ ਵਿੱਚ ਵੱਤ ਅਸੂਣੀ ਬਨ। ਆਇਓ ਬੰਦਾ ਦੁਨੀ ਵਿੱਚ ਆਇਆ ਤਾਂ ਨਾਮ ਜਪਣ ਨੂੰ ਸੀ ਸੰਸਾਰ ਦੇ ਵਿੱਚ, ਪ੍ਰਾਣੀ ਤੂੰ ਆਇਓ ਲਾਹਾ ਲੈਣ, ਪਰ ਵੱਤ ਅਸੂਣੀ ਬਨ। ਵੱਤ ਹੈ ਜਿਹੜਾ ਨਾ ਇਹ ਮੁਲਤਾਨੀ ਭਾਸ਼ਾ ਦਾ ਸ਼ਬਦ ਹੈ, ਇਹਦਾ ਅਰਥ ਹੈ ਫਿਰਨਾ ਪੰਜਾਬੀ ਦੇ ਵਿੱਚ। ਆਇਓ ਬੰਦਾ ਦੁਨੀ ਵਿੱਚ ਵੱਤ ਅਸੂਣੀ ਬਨ। ਆਸੂਣੀ ਦਾ ਅਰਥ ਹੈ ਬਹੁਤ ਸਾਰੀਆਂ ਇਛਾਵਾਂ ਨੂੰ ਪੱਲੇ ਬੰਨੀ ਫਿਰਦਾ ਹੈ। ਆਇਆ ਤਾਂ ਨਾਮ ਜਪਣ ਸੀ, ਹੁਣ ਇੱਕ ਇੱਛਾ ਤਾਂ ਸਾਡੀ ਖਤਮ ਹੁੰਦੀ ਹੈ, ਦੂਜੀ ਇੱਛਾ ਸਾਡੀ ਪੈਦਾ ਹੋ ਜਾਂਦੀ ਹੈ। ਉਹ ਇੱਛਾ ਪੂਰੀ ਹੋਈ ਦੁਬਾਰੇ ਹੋਰ ਇੱਛਾ ਇਛਾਵਾਂ ਜਨਮ ਲੈ ਲੈਂਦੀਆਂ। ਆਇਆ ਤਾਂ ਬੰਦਗੀ ਕਰਨ ਵਾਸਤੇ ਸੀ, ਪਰ ਬਹੁਤੀਆਂ ਇਛਾਵਾਂ ਨੂੰ ਪੱਲੇ ਬੰਨੀ ਫਿਰਦਾ ਹੈ, ਨਾਮ ਜਪਦਾ ਨਹੀਂ। ਮਨ ਕਲ ਮੋਤ ਜੈ ਆਵਸੀ ਸਭ ਦਰਵਾਜੇ ਭੰਨ। ਅਗਿਆਨਤਾ ਦੇ ਵਿੱਚ ਪੈ ਕੇ ਭੁੱਲਿਆ ਹੋਇਆ, ਇਹਨੂੰ ਇਹ ਨਹੀਂ ਪਤਾ ਵੀ ਮਨ ਕਲ ਮੌਤ, ਮੌਤ ਦਾ ਫਰਿਸ਼ਤਾ ਇੱਕ ਦਿਨ ਇੰਦਰੀਆਂ ਰੂਪੀ ਦਰਵਾਜ਼ਿਆਂ ਨੂੰ ਭੰਨ ਕੇ ਆ ਜਾਵੇਗਾ, ਸਰੀਰ ਰੂਪੀ ਦਰਵਾਜ਼ੇ ਨੂੰ ਭੰਨ ਕੇ ਤੈਨੂੰ ਇੱਥੋਂ ਲੈ ਜਾਵੇਗਾ। ਮੌਤ ਦਾ ਫਰਿਸ਼ਤਾ ਜਿਹੜਾ ਮਲ ਕਲ ਮੌਤ ਤੋਂ ਭਾਵ ਮੌਤ ਦਾ ਫਰਿਸ਼ਤਾ ਜਾਂ ਆਪਸੀ, ਜਦੋਂ ਸਭ ਦਰਵਾਜ਼ੇ ਭੰਨ, ਸਾਰੇ ਦਰਵਾਜ਼ਿਆਂ ਨੂੰ ਭੰਨ ਕੇ ਮੌਤ ਦਾ ਫਰਿਸ਼ਤਾ ਜਿਹੜਾ ਜਾਮਰੂਪ ਲਾੜਾ ਹੈ ਤੇਰੀ ਜਿੰਦਰੂਪ ਬਹੁਤੀ ਨੂੰ ਵਿਆਹ ਕੇ ਲੈ ਜਾਵੇਗਾ, ਇੰਦਰੀਆਂ ਰੂਪੀ ਦਰਵਾਜ਼ਿਆਂ ਨੂੰ ਭੰਨ ਕੇ, ਤੇ ਇੰਦਰੇ ਤੇਰੇ ਫਿਰ ਨਿਸਥਲ ਹੋ ਜਾਣਗੇ, ਕੰਮ ਛੱਡ ਦੇਣਗੇ, ਐਸੀ ਤੇਰੀ ਹਾਲਤ ਹੋਵੇਗੀ। ਇੰਦਰੀਆਂ ਰੂਪੀ ਦਰਵਾਜ਼ਿਆਂ ਨੂੰ ਭੰਨ ਕੇ ਮੌਤ ਦਾ ਫਰਿਸ਼ਤਾ ਤੈਨੂੰ ਲੈ ਜਾਵੇਗਾ ਜਿੰਦ ਵਿੱਚੋਂ ਕੱਢ ਕੇ। ਜਿੰਨਾ ਪਿਆਰਿਆ ਭਾਈਆਂ ਅੱਗੇ ਦਿੱਤਾ ਮਨ, ਆ ਜਿਹੜੇ ਤੇਰੇ ਮਾਂ ਜਾਏ ਭਰਾ ਜਿਨ੍ਹਾਂ ਨਾਲ ਸਾਰੀ ਜ਼ਿੰਦਗੀ ਗੁਜ਼ਾਰੀ ਹੁੰਦੀ ਹੈ। ਕੱਲ ਵੀ ਬਚਨ ਕੀਤਾ ਸੀ, ਜਦੋਂ ਪ੍ਰਾਣ ਨਿਕਲਦੇ ਆ ਸਰੀਰ ਚੋਂ ਉਹੀ ਪ੍ਰੇਤ ਪ੍ਰੇਤ ਕਹਿਣ ਲੱਗ ਜਾਂਦੇ ਹਨ। ਇੱਥੋਂ ਤੱਕ ਪਤੀ ਪਤਨੀ ਦਾ ਰਿਸ਼ਤਾ ਸਭ ਤੋਂ ਨੇੜੇ ਦਾ ਰਿਸ਼ਤਾ ਮੰਨਿਆ ਹੈ। ਘਰ ਕੀ ਨਾਰ ਬਹੁਤ ਹਿੱਤ ਜਾ ਸਿਓ, ਸਦਾ ਰਹਿਤ ਸੰਗ ਲਾਗੀ ਜਾਵੇ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਸਾਧ ਸੰਗਤ ਜੀ, ਉਹ ਤੇਰੀ ਘਰ ਵਾਲੀ ਇਸਤਰੀ ਵੀ ਜਦੋਂ ਤੈਂ ਪ੍ਰਾਣ ਛੱਡ ਤੇ ਤੇਰੀ ਡੈੱਡ ਬੋਡੀ ਦੇ ਨੇੜੇ ਆਉਣਾ ਪਸੰਦ ਨਹੀਂ ਕਰੇਗੀ, ਉਹ ਵੀ ਪ੍ਰੇਤ ਪ੍ਰੇਤ ਕਹਿ ਕੇ ਦੂਰ ਭੱਜ ਜਾਵੇਗੀ। ਤਨ ਤੇ ਪ੍ਰਾਣ ਬੋਲ ਜਬ ਨਿਆਰੇ ਟੇਰਤ ਪ੍ਰੇਤ ਉਤਾਰ, ਆਹ ਘਰੀ ਕੁਨ ਹੈ ਰੱਖੈ ਘਰ ਤੇ ਰੇਤ ਨਕਾਰ। ਬੰਦਾ ਤਾਂ ਉਹੀ ਹੁੰਦਾ ਜਿਹਦੇ ਨਾਲ ਸਾਰੀ ਜ਼ਿੰਦਗੀ ਕੱਢੀ ਹੁੰਦੀ ਹੈ, ਜਦੋਂ ਮਰ ਜਾਂਦਾ ਉਹਦੀ ਡੈੱਡ ਬੋਡੀ ਲਾਸ਼ ਦੇ ਨੇੜੇ ਬੈਠਣ ਤੋਂ ਡਰਦੇ ਨੇ ਪਰਿਵਾਰ ਵਾਲੇ ਵੀ ਕਿਤੇ ਪ੍ਰੇਤ ਬਣ ਕੇ ਚਿੰਬੜੇ ਨਾ ਜਾਵੇ। ਐਸੀ ਹਾਲਤ ਹੈ ਸਾਧ ਸੰਗਤ ਦੀ। ਤਿੰਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਵੰਨ, ਉਹ ਜਿਹੜੇ ਪਿਆਰੇ ਮਾਂ ਜਾਏ ਭਰਾ ਹੁੰਦੇ ਨੇ ਉਹ ਅਰਥੀ ਦੇ ਉੱਪਰ ਬੰਨ ਲੈ ਬੰਨ ਕੇ ਤੈਨੂੰ ਚੁੱਕ ਕੇ ਲੈ ਜਾਂਦੇ ਨੇ, ਬੰਨਦੇ ਕਿਉਂ ਨੇ ਵੀ ਕਿਤੇ ਡਿੱਗਣਾ ਪਵੇ ਅਰਥੀ। ਇਸ ਕਰਕੇ ਉਹ ਪਿਆਰੇ ਭਾਈ ਬਾਬਾ ਫਰੀਦ ਸਾਹਿਬ ਨੇ ਦੇਖਿਆ ਵੀ ਚੁੱਕੀ ਲੈ ਕੇ ਜਾ ਰਹੇ ਨੇ ਮ੍ਰਿਤਕ ਸਰੀਰ ਨੂੰ, ਫਿਰ ਇਹ ਬਚਨ ਉਚਾਰਨਾ ਕੀਤਾ ਵੀ ਉਹ ਤੇਰੇ ਪਿਆਰੇ ਭਰਾ ਮਾਂ ਜਾਏ ਰਿਸ਼ਤੇਦਾਰ ਜਿਨ੍ਹਾਂ ਨਾਲ ਸਾਰੀ ਜ਼ਿੰਦਗੀ ਕੱਢੀ ਆ, ਜਦੋਂ ਮਿਰਕੂ ਨੂੰ ਪ੍ਰਾਪਤ ਹੋ ਗਿਆ ਉਹੀ ਤੈਨੂੰ ਅਰਥੀ ਉੱਪਰ ਬੰਨ ਕੇ ਚੁੱਕ ਕੇ ਲੈ ਜਾਣਗੇ ਕਬਰ ਸਥਾਨ ਵੱਲ। ਵੇਖੋ ਬੰਦਾ ਚੱਲਿਆ ਚੌ ਜਣਿਆ ਦੇ ਕੰਨ, ਦੇਖੋ ਕਹਿੰਦੇ ਬੰਦਾ ਫਿਰ ਚਾਰ ਜਾਣਿਆਂ ਦੇ ਕੰਨ ਹੀ, ਚਾਰ ਜਾਣੇ ਕੰਨ ਹੀ ਲੱਗ ਕੇ ਅਰਥੀ ਤੇ ਪਾ ਕੇ ਚੁੱਕ ਕੇ ਲਈ ਜਾ ਰਹੇ ਹਨ। ਐਸੀ ਹਾਲਤ ਹੈ ਇਸ ਸਰੀਰ ਦੀ, ਇੱਕ ਮੇਰੀ ਮੇਰੀ ਕਰੇ ਬਿਨਾਂ ਸਰਦਾ ਨਹੀਂ, ਇੱਥੇ ਹੈ ਕੁਝ ਵੀ ਨਹੀਂ। ਆਪ ਜੀ ਨੇ ਪਹਿਲਾਂ ਸਰਵਣ ਕੀਤਾ ਵੀ ਜੋ ਸਰੀਰ ਮਾਤਾ ਦੇ ਪੇਟ ਵਿੱਚੋਂ ਲੈ ਕੇ ਆਏ ਹਾਂ ਇਹ ਵੀ ਨਾਲ ਨਹੀਂ ਜਾਣਾ, ਹੋਰ ਤਾਂ ਜਾਊਗਾ ਹੀ ਨਹੀਂ, ਐਵੇਂ ਮਾਣ ਕਰੀ ਜਾਂਦੇ ਹਾਂ। ਸੋ ਵਾਹਿਗੁਰੂ ਦੇ ਭਾਣੇ ਦੇ ਵਿੱਚ ਰਹਿਣ ਰਹਿ ਕੇ ਜਿੰਨਾ ਹੋ ਸਕੇ ਬੰਦਗੀ ਸਿਮਰਨ ਸੇਵਾ ਕਰਨੀ ਚਾਹੀਦੀ ਹੈ। ਉਹੀ ਫਿਰ ਪਿਆਰੇ ਤੇਰੇ ਭਰਾ
ਕਾਨੀ ਲੱਗ ਕੇ ਤੈਨੂੰ ਚੁੱਕ ਕੇ ਕਬਰ ਸਥਾਨ ਵੱਲ ਲੈ ਜਾਂਦੇ ਹਨ। ਗੁਰੀਦਾ ਅਮਰ ਜੇ ਕੀਤੇ ਗੁਰੀ ਵਿੱਚ ਦਰਦ ਹੈ ਆਏ ਕੰਮ। ਜੋ ਤੈ ਸ਼ੁਭ ਕਰਮ ਦੁਨੀਆਂ ਚ ਕੀਤੇ ਹੈ ਉਹ ਤੇਰੇ ਦਰਗਾਹ ਚ ਕੰਮ ਆਉਣਗੇ। ਉੱਥੇ ਬਾਤ ਨਹੀਂ ਪੁੱਛਣੀ ਚੰਗੇ ਕਰਮਾਂ ਤੋਂ ਬਿਨਾਂ ਤੇਰੀ ਕਿਸੇ ਨੇ। ਜੇ ਸੇਵਾ ਸਿਮਰਨ ਕੀਤਾ ਬੰਦਗੀ ਕੀਤੀ ਹੈ ਤਾਂ ਤੈਨੂੰ ਦਰਗਾਹ ਦੇ ਵਿੱਚ ਸਤਿਕਾਰ ਮਿਲੇਗਾ। ਰੇ ਰੇ ਦਰਗਹਿ ਕਹੇ ਨਾ ਕੋ, ਆਓ ਬੈਠ ਆਦਰ ਸੁਣ ਦਿਓ। ਉੱਥੇ ਸਾਰੇ ਆਦਰ ਕਰਨਗੇ, ਮਾਣ ਸਤਿਕਾਰ ਕਰਨਗੇ। ਨਾਮ ਜਪਣ ਵਾਲੇ ਜਿਹੜੇ ਹੈ ਨਾ, ਸਿਮਰਨ ਕਰਨ ਵਾਲੇ ਨਾਨਕ, ਜਿਹਨਾਂ ਕੋ ਸਤਿਗੁਰ ਮਿਲਿਆ ਤਿਨਕਾ ਲੇਖਾ ਨਿਬੜਿਆ, ਉਹ ਕਦੇ ਧਰਮ ਰਾਜੇ ਦੇ ਪੇਸ਼ ਨਹੀਂ ਹੁੰਦੇ ਜਿਹਨਾਂ ਨੂੰ ਗੁਰੂ ਨਾਨਕ ਵਰਗਾ ਗੁਰੂ ਮਿਲ ਗਿਆ, ਜਿਨ੍ਹਾਂ ਨੇ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਗੁਰਬਾਣੀ ਨੂੰ ਹਿਰਦੇ 'ਚ ਵਸਾਇਆ, ਉਹ ਸਿੱਧੇ ਸੱਚਖੰਡ ਜਾਇਆ ਕਰਦੇ ਹਨ। ਜੇ ਕਿਤੇ ਉਹ ਧਰਮ ਰਾਜ ਦੀ ਪੂਰੀ ਵਿੱਚ ਚਲੇ ਵੀ ਜਾਣ, ਜਿਵੇਂ ਰਾਜਾ ਜਨਕ ਚਲੇ ਗਿਆ ਸੀ, ਧਰਮ ਰਾਜ ਨੇ ਆਖਿਆ ਸੀ ਰਾਜੇ ਜਨਕ ਨੂੰ, ਮੈਨੂੰ ਹੁਕਮ ਕਰੋ, ਹਾਂ ਸੇਵਕ ਠਾਕਰ ਅਵਨਾਸੀ, ਮੈਂ ਤਾਂ ਤੁਹਾਡਾ ਸੇਵਕ ਹਾਂ, ਇਹ ਭਾਈ ਗੁਰਦਾਸ ਜੀ ਨੇ ਦੱਸਿਆ ਆਪਣੀ ਗਾਜਣਾ 'ਚ, ਮੈਨੂੰ ਹੁਕਮ ਕਰੋ ਮੇਰੇ ਲਈ ਕੀ ਸੇਵਾ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਾਠ ਆਉਂਦਾ ਹੈ, ਨਾਨਕ ਧਰਮ ਐਸੇ ਚਵਾਰ ਕੀਤੋ ਭਵਨ ਪ੍ਰੀਤ। ਜੇ ਕਿਤੇ ਵਾਹਿਗੁਰੂ ਦਾ ਪਿਆਰਾ ਧਰਮ ਰਾਜ ਦੀ ਪੂਰੀ ਵਿੱਚ ਚਲਿਆ ਜਾਵੇ, ਉਹ ਧਰਮ ਰਾਜਾ ਵੀ ਉੱਠ ਕੇ ਸਤਿਕਾਰ ਕਰਦਾ ਹੈ ਕਿ ਆਓ ਗੁਰਮੁਖੋ, ਆਪ ਜੀ ਨੇ ਚਰਨ ਪਾ ਕਰਕੇ ਮੇਰੀ ਪੂਰੀ ਨੂੰ ਪਵਿੱਤਰ ਕਰ ਦਿੱਤਾ ਹੈ। ਐਸੀ ਨਾਮ ਜਪਣ ਵਾਲੇ ਦੀ ਲੋਕ ਪ੍ਰਲੋਕ ਦੇ ਵਿੱਚ ਜੈ ਜੈਕਾਰ ਹੁੰਦੀ ਹੈ ਸਾਧ ਸੰਗਤ। ਆਓ ਬੈਠਾ ਦਰਸ਼ਨ ਦਿਓ, ਸਾਰਿਆਂ ਨੂੰ ਸਤਿਕਾਰ ਦਿੰਦੇ ਨੇ, ਆਦਰ ਦਿੰਦੇ ਨੇ। ਇੱਥੇ ਲੋਕ ਵਿੱਚ ਵੀ ਮਾਣ ਮਿਲਦਾ, ਜਿਨ੍ਹਾਂ ਨੇ ਬੰਦਗੀ ਕਰੀ ਹੈ ਮਹਾਂਪੁਰਖਾਂ ਨੇ, ਉਹ ਅੱਜ ਜਿਉਂਦੇ ਨੇ, ਭਾਵੇਂ ਸਰੀਰ ਕਰਕੇ ਦੇਖੇ, ਜਿਹਦੀ ਮਰ ਕਰਕੇ ਆਇਆ, ਸਾਧ ਸੰਗਤ ਨੇ ਦਰਸ਼ਨ ਪਾਇਆ, ਉਹ ਅੱਜ ਵੀ ਜਿਉਂਦੇ ਨੇ। ਦਮਦਮੀ ਟਕਸਾਲ ਦੇ ਮਹਾਤਮਾ ਬਾਬਾ ਗੁਰਬਚਨ ਸਿੰਘ ਖਾਲਸਾ ਵਰਗੇ, ਬਾਬਾ ਜਰਨੈਲ ਸਿੰਘ ਖਾਲਸਾ, ਬਾਬਾ ਕਰਤਾਰ ਸਿੰਘ, ਬਾਬਾ ਠਾਕਰ ਸਿੰਘ ਵਰਗੇ ਮਹਾਂਪੁਰਖ, ਉਹ ਅੱਜ ਵੀ ਜਿਉਂਦੇ ਆ, ਸਰ ਸੰਗਤ ਸਾਡੇ ਦਿਲਾਂ 'ਤੇ ਵੱਸਦੇ ਆ। ਅਸਲ ਰਾਜਾ ਉਹ ਹੁੰਦਾ ਜਿਹੜਾ ਲੋਕਾਂ ਦੇ ਦਿਲਾਂ 'ਤੇ ਰਾਜ ਕਰੇ। ਆ ਸੰਸਾਰ ਦੇ ਰਾਜੇ ਲੋਕ ਸਵਾਰਥਾਂ ਦੇ ਮਾਰੇ, ਕੋਈ ਕੰਮ ਲੈਣਾ ਹੁੰਦਾ ਕਿਸੇ ਨੇ, ਕੋਈ ਨੌਕਰੀ 'ਤੇ ਲੱਗਣਾ ਹੁੰਦਾ, ਆ ਲੀਡਰਾਂ ਦੇ ਮੂੰਹ 'ਤੇ ਚਾਪਲੂਸੀ ਕਰਦੇ ਆ ਅਤੇ ਪਿੱਠ ਨਹੀਂ ਘੁਆਉਣ ਦਿੰਦੇ, ਮਗਰੋਂ ਕਿਲੋ ਕਿਲੋ ਦੀਆਂ ਗਾਲਾਂ ਦਿੰਦੇ। ਪਰ ਜਿਹੜੇ ਐਸੇ ਮਹਾਂਪੁਰਖ ਨੇ ਨਾਨਕ, ਹੋਰ ਪਾਤਸ਼ਾਹੀਆਂ ਪੂਰੀਆਂ ਨਾਮ ਰੱਖਦੇ ਪਾਤਸ਼ਾਹ, ਐਸੇ ਮਹਾਂਪੁਰਖ ਸੱਚੇ ਪਾਤਸ਼ਾਹ ਹੁੰਦੇ ਨੇ, ਨਾਮ ਦੇ ਰਸੀਏ। ਸੋ ਇਸ ਕਰਕੇ ਫਰੀਦਾ ਅਮਰ ਜੈ ਕੀਤੇ ਦੁਨੀ ਵਿੱਚ, ਜੋ ਸੰਸਾਰ ਵਿੱਚ ਤੂੰ ਕਰਮ ਕਮਾਵੇਂਗਾ, ਸੇ ਦਰਗਹਿ ਆਏ ਕੰਮ, ਜੇ ਸ਼ੁਭ ਕਰਮ ਕਰੇਗਾ ਤੇਰੇ ਦਰਗਾਹ 'ਚ ਕੰਮ ਆਉਣਗੇ, ਜੇ ਨਿਖਿਤ ਕਰਮ ਕਰੇਗਾ ਉਹਦੇ ਮੁਤਾਬਕ ਸਜ਼ਾ ਮਿਲੇਗੀ ਤੈਨੂੰ। ਫਰੀਦਾ ਹੋਂ ਬਲਿਹਾਰੀ ਤਿੰਨ ਪੰਖੀਆਂ ਜੰਗਲ ਜਿੰਨਾ ਵਾਸ। ਬਾਬਾ ਫਰੀਦ ਸਾਹਿਬ ਕਹਿੰਦੇ, ਮੈਂ ਉਹਨਾਂ ਪੰਛੀਆਂ ਤੋਂ ਬਲਿਹਾਰ ਜਾਂਦਾ ਜਿਨ੍ਹਾਂ ਦਾ ਵਾਸਾ ਜੰਗਲਾਂ ਦੇ ਵਿੱਚ ਹੈ, ਜੰਗਲਾਂ 'ਚ ਰਹਿੰਦੇ ਨੇ ਜਿਹੜੇ ਪੰਛੀ, ਮੈਂ ਬਲਿਹਾਰ ਜਾਂਦਾ ਹਾਂ ਉਹਨਾਂ ਤੋਂ। ਕੱਕਰ ਚੁਗਨ ਥਲ ਵਸਣ ਰੱਬ ਨਾ ਛੋਡਣ ਪਾਸ। ਕੱਕਰ ਚੁਗਦੇ ਹੈ ਤੇ ਨਾਲੇ ਥਲਾਂ 'ਚ ਵੱਸਦੇ ਹਨ, ਧਰਤੀ 'ਤੇ ਵੱਸਦੇ ਹੈ, ਪਰ ਰੱਬ ਦੀ ਆਸ ਨਹੀਂ ਛੱਡਦੇ, ਰੱਬ ਨਾ ਛੋਡਣ ਪਾਸ, ਉਸ ਰੱਬ ਨੂੰ ਚੇਤੇ ਰੱਖਦੇ। ਇਹਦਾ ਅੰਤਰੀਵ ਅਰਥ ਕੀ ਹੈ, ਫਰੀਦਾ ਹੋਂ ਬਲਿਹਾਰੀ ਤਿੰਨ ਪੰਖੀਆਂ ਜੰਗਲ ਤਿੰਨਾ ਵਾਸ। ਬਾਬਾ ਫਰੀਦ ਸਾਹਿਬ ਕਹਿੰਦੇ, ਮੈਂ ਮਹਾਤਮਾ ਰੂਪੀ ਪੰਛੀਆਂ ਤੋਂ ਬਲਿਹਾਰ ਜਾਂਦਾ ਹਾਂ, ਜਿਹੜੇ ਸੰਸਾਰ ਰੂਪੀ ਜੰਗਲ 'ਚ ਰਹਿੰਦੇ ਹੋਏ, ਜਾਂ ਕਈ ਮਹਾਤਮਾ ਪ੍ਰਤੱਖ ਜੰਗਲਾਂ 'ਚ ਵੀ ਰਹਿੰਦੇ ਨੇ, ਬਾਨਪ੍ਰਸਤੀ ਹੋ ਕੇ ਉੱਥੇ ਰਹਿੰਦੇ ਹੈ। ਕੰਕਰ ਜੁਗਨ ਤੋਂ ਭਾਵ ਫਲ ਫੁੱਲ ਖਾ ਕੇ ਕਈ ਮਹਾਤਮਾ ਜੰਗਲਾਂ 'ਚ ਰਹਿੰਦੇ ਨੇ, ਉਹ ਫਲ ਫੁੱਲ ਖਾ ਕੇ ਗੁਜ਼ਾਰਾ ਕਰਦੇ ਹੈ, ਪਰ ਵਾਹਿਗੁਰੂ ਦਾ ਆਸਰਾ ਨਹੀਂ ਛੱਡਦੇ, ਨਾਮ ਜਪਣਾ ਨਹੀਂ ਛੱਡਦੇ। ਮੈਂ ਐਸੇ ਮਹਾਤਮਾ ਰੂਪੀ ਪੰਖੀਆਂ ਤੋਂ ਬਾਬਾ ਫਰੀਦ ਸਾਹਿਬ ਕਹਿੰਦੇ ਬਲਿਹਾਰ ਜਾਂਦਾ ਹਾਂ, ਜਿਹੜੇ ਸੰਸਾਰ ਰੂਪੀ ਜੰਗਲ 'ਚ ਰਹਿੰਦੇ ਹੋਏ ਫਲ ਫੁੱਲ ਖਾ ਕੇ ਵਾਹਿਗੁਰੂ ਦਾ ਆਸਰਾ ਨਹੀਂ ਛੱਡਦੇ। ਫਰੀਦਾ ਰੁੱਤ ਫੇਰੀ ਵਾਲੇ ਕੰਬੇ ਆ ਪੱਤ ਚੜ੍ਹੇ ਚੜ ਪਾਏ। ਅੱਗੇ ਸ਼ਿਸ਼ ਦੀ ਹਾਲਤ ਦੱਸਦੇ ਨੇ ਵੀ ਕੀ ਹੋ ਜਾਂਦੀ, ਜਵਾਨੀ ਵੇਲੇ ਬਚਪਨ 'ਚ ਕੀ ਹਾਲਤ ਹੈ,
बारह वर्ष बालपन बीते, बारह वर्ष तक बालपन है, बचपन की अवस्था है, अगे टीनेज शुरू हो जाती है 18 तक, 13 तो 18 तक टीनेज है, फिर अगे अडल्टेज शुरू हो जाती है। बारह वर्ष बालपन बीते, 20 वर्ष तक स्थापना की, 30 वर्ष तक देवना पूजा मेरी बेच करते जन्म गए, 12 साल बचपन के बीत गए, 20 वो जमा कर लो, 32 साल हो गए ब्याह करवा लिया, धिया पुत्रा च खर्च हो गया, परिवार पालन च बच्चे पैदा करने च, फिर उस तो बाद 30 ते 32 62, फिर घर जोड़न के प्रवृत्त हो गया, बच्चों लिए आह भी बना ला आह भी बना ला, इन्ने जागरूक रूप बाज आके झपट मार पैंदा, चित चेता भी हुंदा भी मैं अज संसार को जाना है, जिवें आप जी ने पिछे सुनिया है कि इस दंभी जीव रूप बगले काल रूपी जिहड़ा ना बाज जागरूक रूप बाज आके झपट मार लैंदा है, लै कुरता नाल फिर पछताउंदा होया दरगाह नूं जांदा, नाले रोंदा है, नाले जमां दीआं मारां खांदा जांदा है। सो इत्थे शरीर दी हालत दसदे ने फरीदा, रुग फिरी बन टंबिया पत झड़े झड़ पा के, जदों पत झड़ दी रुक आउंदी है ना सारे पत्ते दरख्तां तों टुट के डिग पैंदे है, ऐ कंबदे हन पत्ते दरख्त नूं टुट्टे, इक वारी टुट्टे दुबारे नहीं लगदे, जदों पत झड़ दी रुक आउंदी है सत संग। फिर अगे की कहते हैं, सरवण करो जी, चारे कुंडा, फिर बाबा फरीद साहब अगे कहते जेडे पत्ते ने ना वो उड़ के फिर कदे किसी दरख्त को जाते, चारे कुंडा हवा दे उड़ देखे पत्ते उड़ते कदे किसी दरख्त को, पर कितने भी रहने का टिकाणा नहीं मिलता, सात संगत जी कि टिकाणा नहीं मिलता रहता उन्होंने, जेडे एक बार अपने मूल नालों टुट गए। यदा त्रीव भाव है कि जो बचपन सी तो जवानी लंघी, बिरध अवस्था रूपी पत झड़ती रुत आई, तो फिर शरीर जोड़ा ना बढ़ेपे दे बिना पाले तो कंबना शुरू हो जाता, बजुर्गों का कई शरीर देख के ना, क्योंकि इंद्रे जेड़े ने वो अपना काम छड़ दिंदे आ, शरीर ऐ कमला हुंदा बजुर्गों का कई। सो जवानी की रुत लंघी तो फिर पत झड़ती रुत आ गई, बिरध अवस्था रूप चारे कुंडा ढूंढियां रहन कथा होना जी, उत्तर पूर्व पछम दक्षण चारे कुंडा ढूंढियां, वह चारे खाणियां अंडज देरज सेत युत कुछ, चार खाणियां चो 84 लख जीव पैदा होंगे ने, 21 लख जीव एक एक खाणी चो पैदा होंगे, इस करके परमेश्वर ने 84 लख का चक्कर कंप्लीट किया है। सो इस करके चारे कुंडा ढूंढियां चारे खाणियां देख लिया, पर कितने भी ये देखने को नहीं मिलिया भी कोई रहन वाला है, सब संसार तो जान वाले हैं। फरीदा पाड़ पटोला धज करी कंबलड़ी पहरे हो, हुण अगे पहरावे की गल करदे ने बाबा फरीद साहब जी, कहो जिहा पहरावा धारण करना चाहीदा जिहदे नाल परमेश्वर मिले। फरीदा पाड़ पटोला, पटोला का अर्थ हैगा रेशमी कपड़ा, मेरा कहने मन करता मैं आ रेशमी कपड़े महंगे कपड़े जो पाए इन्हों पाड़ के लीड़ा लीड़ा कर देव, एक कंबली अपने शरीर से पहन लव, जिनी वेसी सो मिले सही वेस करियो, कहने जिहो जिहा वेस धारण करन दे नाल परमेशर मिलता ओहो जिहा मैं वेस धारण करा। पर इहदा अगे फिर बाबा फरीद साहब ने जो श्लोक उचारिया है अगे फिर इहदा इहदी जिहड़ी परिभाषा है ना इहदी डेफिनेशन है वह गुरु अमरदास पातशाह दे रहे हैं, अगे इहदी व्याख्या कर रहे हैं अगे गुरु अमरदास पातशाह। सिखां ने गुरु अमरदास पातशाह नूं पुछिया कि बाबा फरीद साहब का ऐसा वचन है कि रेशम के कपड़े पाण देने चाहिए ने कि रेशम के कपड़े नहीं पहनने चाहिए तां रब मिलदा है, ते महाराज दसदे ने भी कोई कपड़े रेशम के पाण दे नाल रब नहीं मिलता, पाउन नाल जां ना पाउन नाल नहीं मिलता, मिलता किवें है ये अगे गुरु अमरदास जी व्याख्या कर रहे हैं, बाबा फरीद साहब के श्लोक का जवाब दे रहे हैं। महला तीजा तीसरे
अमरदास पातशाह जी काए पटोला पाड़ती कंबलड़ी पहने। गुरु अमरदास पातशाह कहते की लोड़ पई है पटोला तो भाव रेशमी कपड़े नु पाड़न दी ते कंबली नु पहनन दी। नानक घर ही बैठिया सो मिले जे नीयत रास करे। महाराज कहते लोड़ नहीं घर बैठिया जे बंदगी करेगा सिमरन करेगा जे तेरी नीयत रास है कोई वाहिगुरु परमेश्वर रेशम के कपड़े पाड़ के नहीं मिलता कोई जंगलों जाके नहीं मिलता जटा बधा के नहीं मिलता मिलता किमें है। महाराज कहते घर बैठे ही प्राप्त कर लेगा परमेश्वर जे तेरी नीयत रास करे जे तेरी नीयत सच्ची है तेरी नीयत साफ है जे तेरी नीयत च खोट है तेन परमेश्वर नहीं मिलेगा चाहे जंगलों च तुरै फ्री चाहे रेशम के कपड़े छट के नगन तुरै फ्री आ कई नगन भी होए तुरे फिरते रहते हैं। सत संगत जी गौण करे चौह कुंटका घड़ी ना बैसर सोए चाहे चारे कुंटा का भ्रमण करता फ्री चित आवे उस पार ब्रह्म तन मन शीतल होए पर मन की शांति उस वाहिगुरु परमेश्वर के नाम जपन नाल आउंदी। सो अंदरों दबैश नहीं खत्म होंगी भावें कोई नगन होके तुरै फिरे चाहे रेशम के कपड़े पाले ਇਹ ਬੇਸ ਧਾਰਨ ਦੇ ਨਾਲ ਪਰਮੇਸ਼ੁਰ ਨਹੀਂ ਮਿਲਦਾ। ਮਿਲਦਾ ਕਿਹੜਾ ਹੈ ਜਦੋਂ ਨੀਅਤ ਸਾਫ ਰੂਪੀ ਬੇਸ ਧਾਰਨ ਕਰੇਗਾ ਤੇਰੀ ਨੀਅਤ ਸਾਫ ਹੋਵੇ ਤੇਰੇ ਪੱਲੇ ਸੱਚ ਤੇ ਸੁੱਚ ਹੋਵੇਗੀ ਉਹ ਤੈਨੂੰ ਉਦੋਂ ਪਰਮੇਸ਼ੁਰ ਦਾ ਮਿਲਾਪ ਹੋਵੇਗਾ ਜਦੋਂ ਤੂੰ ਅੰਦਰੋਂ ਹਿਰਦੇ ਚੋਂ ਤੇਰੀ ਨੀਅਤ ਸਾਫ ਹੋਵੇਗੀ ਸੱਚਾ ਪਰਮੇਸ਼ੁਰ ਨੂੰ ਪਿਆਰ ਕਰੇਗਾ ਉਦੋਂ ਮਿਲੂਗਾ। ਸੱਚ ਉਹਨੂੰ ਸੁਣ ਲਿਓ ਸਭ ਹੈ ਜਿਨ ਪ੍ਰੇਮ ਕੀ ਉਹ ਤਿੰਨ ਹੀ ਪ੍ਰਭ ਪਾਇਓ। ਕੋਈ ਨਿਰਾਪੁਰਾ ਰੇਸ਼ਮ ਦੇ ਕੱਪੜੇ ਪਾੜ ਕੇ ਜਾਂ ਗੱਟਾਂ ਵਧਾ ਕੇ ਜਾਂ ਨਗਨ ਹੋ ਕੇ ਜਾਂ ਜੰਗਲਾਂ 'ਚ ਜਾ ਕੇ ਨਹੀਂ ਮਿਲਦਾ ਨੀਅਤ ਸਾਫ ਰੱਖਣੀ ਪੈਂਦੀ ਹੈ ਫਿਰ ਵਾਹਿਗੁਰੂ ਦਾ ਮਿਲਾਪ ਹੁੰਦਾ ਹੈ। ਮਹੱਲਾ ਪੰਜਵਾਂ ਇਹ ਗੁਰੂ ਅਰਜਨ ਸਾਹਿਬ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਬਾਬਾ ਫਰੀਦ ਸਾਹਿਬ ਨੂੰ ਸਰਪਾਓ ਦੀ ਬਖਸ਼ਿਸ਼ ਕਰ ਰਹੇ ਹਨ। ਫਰੀਦਾ ਗਰਭ ਜਿਨਾ ਵਡਿਆਈਆ ਧਨ ਚੋਬਨ ਆਗਾਹ। ਸੱਚੇ ਪਾਤਸ਼ਾਹ ਕਹਿੰਦੇ ਹੇ ਫਰੀਦ ਗਰਭ ਜਿਨਾ ਵਡਿਆਈਆ ਜਿਨ੍ਹਾਂ ਨੂੰ ਗਰਭ ਤੋਂ ਭਾਵ ਮਾਣ ਹੈ ਆਪਣੀ ਜਵਾਨੀ ਦਾ ਗਰਭ ਹੈ ਕਿ ਮੈਂ ਬੜਾ ਅਮੀਰ ਹਾਂ ਇਹ ਈਗੋ ਹੈ। ਗਰਭ ਜਿਨ੍ਹਾਂ ਵਡਿਆਈਆਂ ਤੇ ਵਡਿਆਈ ਕਰਾਉਣ ਦੀ ਜਿਨ੍ਹਾਂ ਨੂੰ ਇੱਛਾ ਹੈ ਧਨ ਜੋਗਣ ਆਗਾਹ ਤੇ ਧਨ ਜੋਗਣ ਤੇ ਜਵਾਨੀ ਦੇ ਨਸ਼ੇ 'ਚ ਡੂੰਘੇ ਖੁੱਭੇ ਹੋਏ ਨੇ। ਆਗਾਹ ਦਾ ਅਰਥ ਹੈ ਡੂੰਘੇ ਡੂੰਘੇ ਖੁੱਭੇ ਹੋਏ ਨੇ ਜਿਹੜੇ ਜੋਗਣ ਜਵਾਨੀ ਦੇ ਨਸ਼ੇ ਵਿੱਚ ਜਿਨ੍ਹਾਂ ਨੂੰ ਵਡਿਆਈ ਕਰਾਉਣ ਦੀ ਇੱਛਾ ਹੈ ਗਰਭ ਤੋਂ ਭਾਵ ਆਪਣੇ ਗੁਣਾਂ ਦਾ ਹੰਕਾਰ ਹੈ ਕਿ ਮੈਂ ਬੜਾ ਵਿਦਵਾਨ। ਕਈ ਵਾਰੀ ਸਾਨੂੰ ਧਾਰਮਿਕ ਲੋਕਾਂ ਨੂੰ ਵੀ ਹੋ ਜਾਂਦਾ ਮੈਂ ਬੜਾ ਵਿਦਵਾਨ ਹੈ ਬਾਕੀ ਕਰਨੇ ਤੁਰੇ ਫਿਰਦੇ ਮੈਂ ਚੰਗਾ ਕੀਰਤਨ ਕਰ ਲੈਂਦਾ ਮੈਂ ਚੰਗੀ ਕਥਾ ਕਰ ਲੈਂਦਾ ਆਪਾਂ ਕੌਣ ਆ ਕਥਾ ਕੀਰਤਨ ਕਰਨ ਵਾਲੇ ਇਹ ਤਾਂ ਗੁਰੂ ਸਾਹਿਬ ਦੀ ਕਿਰਪਾ ਦ੍ਰਿਸ਼ਟੀ ਕਰਕੇ ਕਰਾ ਲੈਣ ਤੇ ਕਰਾ ਲੈਣ। ਸੋ ਮਾਨ ਨਹੀਂ ਕਰਨਾ ਚਾਹੀਦਾ। ਫਰੀਦਾ ਗਰਭ ਜਿਨ੍ਹਾਂ ਵਡਿਆਈਆਂ ਜਿਨ੍ਹਾਂ ਨੂੰ ਗੁਣਾਂ ਦਾ ਹੰਕਾਰ ਹੈ ਵਡਿਆਈ ਕਰਾਉਣ ਦੀ ਇੱਛਾ ਹੈ ਧਨ ਜੋਗਣ ਆਗਾਹਾ ਧਨ ਜੋਗਣ ਦੇ ਨਸ਼ੇ ਵਿੱਚ ਮਾਇਆ ਦੇ ਨਸ਼ੇ ਵਿੱਚ ਜਵਾਨੀ ਦੇ ਨਸ਼ੇ ਵਿੱਚ ਡੂੰਘੇ ਖੁੱਭੇ ਹੋਏ ਹਨ ਜਿਹੜੇ ਖਾਲੀ ਚੱਲੇ ਧਣੀ ਸਿਉਂ ਚਿੱਬੇ ਜੋਗੀ ਆਹੋ। ਉਹ ਖਾਲੀ ਚੱਲੇ ਧਣੀ ਦਾ ਅਰਥ ਹੈ ਮਾਲਕ ਵਾਹਿਗੁਰੂ ਪਰਮੇਸ਼ੁਰ ਦੇ ਨਾਮ ਤੋਂ ਬਿਨਾਂ ਖਾਲੀ ਹੱਥ ਦੇ ਸੰਸਾਰ ਤੋਂ ਚਲੇ ਜਾਂਦੇ ਨੇ ਵਾਹਿਗੁਰੂ ਪਰਮੇਸ਼ੁਰ ਦੇ ਨਾਮ ਤੋਂ ਬਿਨਾਂ ਜਿਵੇਂ ਟਿੱਬਿਆਂ ਜਿਵੇਂ ਬਾਰਿਸ਼ ਪੈਂਦੀ ਹੈ ਟਿੱਬਿਆਂ 'ਤੇ ਪਾਣੀ ਨਹੀਂ ਖੜਦਾ ਉਹ ਟਿੱਬਿਆਂ 'ਤੇ ਆਸਰ ਨਹੀਂ ਹੁੰਦਾ। ਇਸ ਤਰ੍ਹਾਂ ਭਾਈ ਜਿਨ੍ਹਾਂ ਦੇ ਮਨ ਜਿਨ੍ਹਾਂ ਦੇ ਅੰਦਰ ਹੰਕਾਰ ਰੂਪੀ ਟਿੱਬੇ ਬਣੇ ਹੋਏ ਹਨ ਉਹਨਾਂ 'ਤੇ ਗੁਰੂ ਦੀ ਸਿੱਖਿਆ ਵੀ ਆਸਰ ਨਹੀਂ ਕਰਦੀ ਸੇਖ ਸੰਗਤ ਵਿੱਚ ਨਹੀਂ ਆਉਂਦੇ। ਹੰਕਾਰ ਹੈ ਅੰਦਰ ਹੰਕਾਰ ਦੇ ਟਿੱਬੇ ਉਸਾਰ ਰਹੇ ਨੇ। ਗੁਰੂ ਜੀ ਅੰਮ੍ਰਿਤ ਗੁਰੂ ਜੀ ਉਪਦੇਸ਼ ਕਰਦੇ ਨੇ ਸਤਿਗੁਰ ਰੂਪ ਬੱਦਲ ਅੰਮ੍ਰਿਤ ਰੂਪੀ ਵਰਖਾ ਕਰਦੇ ਹੈ ਪਰ ਜਿਹੜੇ ਐਸੇ ਹੰਕਾਰੀ ਨੇ ਉਹਨਾਂ ਦੇ ਅੰਦਰ ਹੰਕਾਰ ਦੇ ਟਿੱਬੇ ਉਸਰੇ ਹੋਏ ਹੈ ਅਤੇ ਉਹਨਾਂ 'ਤੇ ਕੋਈ ਗੁਰੂ ਸਾਹਿਬ ਦੀ ਉਪਦੇਸ਼ ਰੂਪੀ ਵਰਖਾ ਦਾ ਅਸਰ ਨਹੀਂ ਹੁੰਦਾ ਉਹ ਟਿੱਬਿਆਂ ਦੀ ਨਿਆਈ ਫਿਰ ਸੁੱਕੇ ਦੇ ਸੁੱਕੇ ਰਹਿ ਜਾਂਦੇ ਹੈ। ਸੋ ਇਸ ਕਰਕੇ ਉਹ ਖਾਲੀ ਹੀ ਸੰਸਾਰ ਤੋਂ ਤੁਰ ਜਾਂਦੇ ਹਨ ਵਾਹਿਗੁਰੂ ਪਰਮੇਸ਼ੁਰ ਦੇ ਮਿਲਾਪ ਤੋਂ ਬਿਨਾਂ। ਗੁਰੀਦਾ ਤਿੰਨਾ ਮੁੱਖ ਡਰਾਵਣੇ
ਦੱਸਦੇ ਆ ਜਿਹੜੇ ਨਾਮ ਨਹੀਂ ਜਪਦੇ, ਕਹਿੰਦੇ ਉਹਨਾਂ ਦੇ ਮੁੱਖ ਨਾ ਡਰਦੇ ਵਰਗੇ ਨੇ, ਡਰਾਵਦੇ ਨੇ ਜਿਨ੍ਹਾਂ ਨੇ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਵਿਸਾਰ ਦਿੱਤਾ। ਤੁਸੀਂ ਦੇਖਿਆ ਹੋਣਾ ਜਿਹੜੇ ਨਿਤਨੇਮ ਨਹੀਂ ਕਰਦੇ, ਬਾਣੀ ਨਹੀਂ ਪੜ੍ਹਦੇ, ਭਾਵੇਂ ਲੱਖ ਉਹ ਆਰਟੀਫਿਸ਼ੀਅਲ ਮੇਕਅਪ ਕਰਨ, ਆਹ ਨਕਲੀ ਮੇਕਅਪ ਚੱਲਿਆ ਹੋਇਆ, ਪਰ ਉਹਨਾਂ ਦੇ ਚਿਹਰੇ ਇਸ ਤਰ੍ਹਾਂ ਲੱਗਦੇ ਹੁੰਦੇ ਆ ਜਿਵੇਂ ਸਵਾਹ ਦੇ ਕਣੀਆਂ ਪਈਆਂ ਹੁੰਦੀਆਂ। ਪਰ ਜਿਹੜੇ ਬੰਦਗੀ ਕਰਨ ਵਾਲੇ ਨੇ ਉਹਨਾਂ ਨੂੰ ਕਿਸੇ ਦੁਨਿਆਵੀ ਮੇਕਅਪ ਦੀ ਲੋੜ ਨਹੀਂ। ਸਤ ਸੰਗਤ ਜੀ, ਬੰਦਗੀ ਕਰਨ ਵਾਲਿਆਂ ਦੇ ਚਿਹਰੇ ਦਾ ਜਲਾਲ ਹੀ ਵੱਖਰਾ ਹੁੰਦਾ। ਲਾਲ ਰੰਗ ਕਿਸ ਕੋਲ ਰੰਗਾ ਜਿਸ ਕੇ ਵਡਭਾਗਾ, ਮੈੜਾ ਕਦੇ ਨਾ ਹੋਵੇ ਹੀ ਨਾ ਲੱਗੇ ਦਰਦਾ। ਜਿਹਨਾਂ ਨੂੰ ਨਾਮ ਰੂਪੀ ਲਾਲ ਰੰਗ ਚੜ੍ਹ ਗਏ ਹੈ ਨਾ, ਉਹਨਾਂ ਦੇ ਚਿਹਰਿਆਂ ਦਾ ਜਲਾਲ ਨੂਰੇ ਵੱਖਰਾ ਹੁੰਦਾ ਹੈ। ਸੋ ਬਾਬਾ ਫਰੀਦ ਸਾਹਿਬ ਕਹਿੰਦੇ, ਫਰੀਦ ਦਾ ਜਿਹਨਾਂ ਮੁੱਖ ਡਰਾਮ ਨੇ, ਜਿਹਨਾਂ ਵਿਸਾਰਿਓ ਨਾਓ, ਜਿਹਨਾਂ ਨੇ ਵਾਹਿਗੁਰੂ ਦੇ ਨਾਮ ਨੂੰ ਵਿਸਾਰ ਦਿੱਤਾ, ਉਹਨਾਂ ਦੇ ਮੂੰਹ ਡਰਾਉਣੇ ਹਨ। ਸਾਧ ਸੰਗਤ ਜੀ, ਇੱਥੇ ਦੁੱਖ ਘਨੇਰਿਆ ਅੱਗੇ ਠੌਰ ਨਾ ਠਾਓ। ਉਹਨਾਂ ਨੂੰ ਇੱਥੇ ਵੀ ਦੁੱਖ ਨੇ, ਵੱਡੇ ਵੱਡੇ ਅਮੀਰ ਦੁਖੀ ਦੇਖੇ ਆ, ਫਰਸਟਡ ਹੋਏ ਫਿਰਦੇ ਨੇ ਫਰਸਟਡ, ਕਿਉਂ? ਸ਼ਾਂਤੀ ਨਾਮ ਤੋਂ ਬਿਨਾਂ ਨਹੀਂ ਆਉਂਦੀ। ਸਿਮਰਨ ਕਰਨ ਵਾਲੇ ਨੂੰ ਕੁੱਲੀ ਵਿੱਚ ਵੀ ਸ਼ਾਂਤੀ ਹੈ, ਕੁੱਲੀ 'ਚ ਵੀ। ਭਜਨ ਬੰਦਗੀ ਕਰਨ ਵਾਲਿਆਂ ਨੂੰ ਵੱਡੇ ਵੱਡੇ ਮਹਿਲਾਂ 'ਚ ਵੀ ਸ਼ਾਂਤੀ ਨਹੀਂ, ਅੰਦਰ ਕ੍ਰਿਸ਼ਨਾ ਦੀ ਅੱਗ ਵੱਜ ਰਹੀ ਹੈ। ਆਹ ਵੀ ਬਿਜਨਸ ਮੈਂ ਹੜੱਪ ਲਵਾਂ, ਜਿਵੇਂ ਅਵਾਨੀ ਅਡਾਨੀ ਵਰਗੇ ਹੈ, ਕ੍ਰਿਸ਼ਨਾ ਦੀ ਅੱਗ ਵੀ ਆਹ ਸਾਰੀ ਦੁਨੀਆ ਦੀ ਸਾਡਾ ਕਬਜ਼ਾ ਹੋ ਜਾਵੇ, ਇੰਨੀਆਂ ਆਮਦਨ ਜਿਹਨਾਂ ਲੋਕਾਂ ਨੂੰ, ਪਰ ਅੰਦਰ ਕ੍ਰਿਸ਼ਨਾ ਦੀ ਅੱਗ ਮੱਚ ਰਹੀ ਹੈ। ਸੋ ਸਾਧ ਸੰਗਤ ਜੀ, ਉਹ ਇੱਥੇ ਵੀ ਦੁੱਖ ਪਾਉਂਦੇ ਹੈ ਅਤੇ ਅੱਗੇ ਵੀ ਉਹਨਾਂ ਨੂੰ ਦੁੱਖ ਮਿਲਦਾ ਹੈ, ਪਰ ਲੋਕ ਦੇ ਵਿੱਚ ਵੀ। ਸੋ ਇੱਥੇ ਤੱਕ ਜਿਹੜੀ ਵਿਚਾਰ ਹੈ ਹੋਈ ਹੈ, ਸਤਿਗੁਰੂ ਕਿਰਪਾ ਕਰਨ, ਇੱਥੇ ਦੁੱਖ ਘਨੇਰੇ ਆ, ਅੱਗੇ ਠੌਰ ਨਾ ਠਾਓ। ਉਹਨਾਂ ਨੂੰ ਅੱਗੇ ਵੀ ਦਰਗਾਹ 'ਚ ਜਗ੍ਹਾ ਨਹੀਂ ਮਿਲਦੀ ਜਿਹੜੇ ਸਿਮਰਨ ਨਹੀਂ ਕਰਦੇ। ਰਹਿੰਦੀਆਂ ਵਿਚਾਰਾਂ, ਕਦੇ ਸਮੇਂ ਨੇ, ਜ਼ਿੰਦਗੀ ਨੇ ਇਜਾਜ਼ਤ ਦਿੱਤੀ, ਫਿਰ ਆ ਕੇ ਕਰਾਂਗੇ। ਬਹੁਤ ਹੀ ਪਿਆਰ ਤੁਸੀਂ ਚਾਰ ਦਿਨਾਂ ਦੇ ਵਿੱਚ ਬਖਸ਼ਿਸ਼ ਕੀਤਾ, ਇੰਨੇ ਪਿਆਰ ਦੇ ਯੋਗ ਨਹੀਂ ਦਾਸ, ਪਰ ਤੁਸੀਂ ਬੜੇ ਵਿਦਵਾਨ ਲੋਕ ਹੋ, ਕਿਉਂਕਿ ਜੇ ਸਹੀ ਮਹਿਣਿਆਂ 'ਚ ਆਪਾਂ ਮੰਨ ਲਈਏ ਕਿ ਦੁਨੀਆ ਦੇ ਸਭ ਤੋਂ ਵੱਡੇ ਜੇ ਵਿਦਵਾਨ ਕਥਾ ਵਾਚਕ ਨੇ, ਤਾਂ ਉਹ ਸਾਧ ਸੰਗਤ ਜੀ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਚੌਂਕ। ਹੋਰ ਕੋਈ ਗੱਲਾਂ ਮਾਰੀ ਜਾਵੇ, ਟਾਰਾਂ ਮਾਰੀ ਜਾਵੇ, ਐਡੂ ਵੱਡੇ ਵਿਦਵਾਨ, ਐਡੂ ਵੱਡੇ ਨਿਤਨੇਮ ਅਭਿਆਸੀ ਸਿੰਘ, 32 ਸਾਲ ਹੋ ਗਏ ਇੱਥੇ ਆਉਂਦਿਆਂ ਨੂੰ, ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਤਾਂ ਕਿਤੇ ਦੇਖੇ, ਐਡੇ ਰਹਿਨਮਾਨ। ਸੋ ਇਸ ਕਰਕੇ ਵੱਧ ਤੋਂ ਵੱਧ ਜਿੰਨਾ ਸਮਾਂ ਮਿਲੇ ਸਿਮਰਨ ਅਭਿਆਸ ਕਰਨਾ ਹੈ। ਮਹਾਂਪੁਰਖ ਬਾਬਾ ਹਰਨਾਮ ਸਿੰਘ ਜੀ ਖਾਲਸਾ, ਨਾਮ ਰਸੀਏ ਮਹਾਂਪੁਰਖ, ਵੱਧ ਤੋਂ ਵੱਧ ਮਹਾਂਪੁਰਖਾਂ ਦਾ ਸਾਥ ਦੇਣਾ। ਕੋਈ ਮਹਾਂਪੁਰਖਾਂ ਦੇ ਖਿਲਾਫ ਬੋਲਦਾ, ਮਹਾਂਪੁਰਖਾਂ ਨੂੰ ਫਰਕ ਨਹੀਂ ਪੈਂਦਾ, ਪਰ ਜਥੇਬੰਦੀ ਦੇ ਸਿੰਘ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਹੈ ਉਹਨੂੰ ਮੂੰਹ ਤੋੜ ਜਵਾਬ ਦੇਣਾ। ਕੋਈ 10 ਗ੍ਰੰਥ ਦੇ ਖਿਲਾਫ ਬੋਲਦਾ, ਕੋਈ ਰਾਗ ਮਾਲਾ ਦੇ, ਕੋਈ ਸੂਰਜ ਪ੍ਰਕਾਸ਼ ਦੇ, ਉਹ ਸਾਡਾ ਫਰਜ਼ ਬਣਦਾ ਹੈ ਕਿ ਉਹਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇ। ਇਹ ਲੋਕ ਜਿਹੜੇ ਨੇ ਲੱਤਾਂ ਦੇ ਭੂਤ ਨੇ, ਬਾਤਾਂ ਨਾਲ ਮੰਨਣ ਵਾਲੇ ਨੇ, ਆਹ ਦੁਸ਼ਟ ਮਿਸ਼ਨਰੀਏ। ਇਹ ਜੇ ਤੁਸੀਂ ਕਹੋ ਵਿਚਾਰ ਨਾਲ ਬਣ ਜਾਣਗੇ, ਨਹੀਂ, ਇਹਨਾਂ ਦਾ ਇਲਾਜ ਡੰਡਾ ਦੇ ਕੰਮ ਹੈ ਸਤ ਸੰਗਤ ਜੀ। ਇਸ ਕਰਕੇ ਆਓ, ਸਤਿਗੁਰੂ ਕਿਰਪਾ ਕਰੇ, ਐਸੇ ਗੁਰੂ ਦੇ ਨਿੰਦਕਾਂ ਦੀ ਸਤ ਸੰਗਤ ਜੀ ਪ੍ਰਵਾਹ ਨਹੀਂ ਕਰਨੀ। ਆਹ ਕਈ ਫੋਟੋ ਬਾਬਾ ਜਰਨੈਲ ਸਿੰਘ ਦੀ ਲਾ ਲੈਂਦੇ ਹੈ, ਚੜਾਵਾ ਵੀ ਸਾਨੂੰ ਜ਼ਿਆਦਾ ਚੜ੍ਹੇ, ਰੱਜ ਕੇ 10 ਗ੍ਰੰਥ ਦੀ ਨਿੰਦਿਆ ਕਰਦੇ। ਸਤ ਸੰਗਤ ਆਓ, ਐਸੇ ਦੁਸ਼ਟਾਂ ਨਿੰਦਕਾਂ ਤੋਂ ਕਿਸੇ ਪ੍ਰਕਾਰ ਦਾ ਖਾਲਸੇ ਨੇ ਭੈ ਨਹੀਂ ਰੱਖਣਾ। ਇਹ ਉਹ ਲੋਕ ਹੈ, ਮਸੰਦ ਸਾਡੇ ਸਿੱਖਾਂ ਦੇ ਘਰਾਂ 'ਚ ਦੁਬਾਰਾ ਇਹ ਪੈਦਾ ਹੋ ਗਏ, ਕੋਈ ਰਾਗ ਮਾਲਾ 'ਤੇ, ਕੋਈ ਦਸਮ ਦੀ ਬਾਣੀ 'ਤੇ, ਕੋਈ ਸਰਬ ਰੋਹ 'ਤੇ, ਇਹਨਾਂ ਦਾ ਮੂੰਹ ਤੋੜ ਜਵਾਬ ਦੇਣਾ। ਜਦੋਂ ਇਹਨਾਂ ਦੇ ਪੈਂਦੀਆਂ ਨੇ, ਫਿਰ ਇਹ ਕਹਿ ਦਿੰਦੇ ਆ ਭਰਾ ਮਾਰੂ ਜੰਗ ਲਾਉਂਦੇ ਹੋ ਤੁਸੀਂ, ਕੋਈ ਇਹ ਸਾਡੇ ਭਰਾ ਨਹੀਂ, ਇਹਨਾਂ ਨਾਲ ਕੋਈ ਸਾਡਾ ਰਿਸ਼ਤਾ ਨਹੀਂ ਜਿਹੜੇ ਗੁਰੂ ਦੇ ਕਰਦੇ, ਸਗੋਂ ਜਿਹੜਾ ਇਹਨਾਂ ਦੇ ਘਸੁੰਨ ਲਾਵੇਗਾ ਉਹਨੂੰ ਗੁਰੂ ਦੀ ਖੁਸ਼ੀ ਮਿਲੇਗੀ। ਯਾਦ ਰੱਖਿਓ ਤੁਸੀਂ, ਸਾਧ ਸੰਗਤ ਉਹਦੀ ਹਾਜ਼ਰੀ ਲੱਗੇਗੀ ਦਰਗਾਹ ਦੇ ਵਿੱਚ, ਜਿਹੜਾ ਐਸੇ ਦੁਸ਼ਟਾਂ ਨੂੰ ਸਾਧ ਸੰਗਤ ਜੀ ਚਾਟਾ ਛਕਾਵੇਗਾ। ਜਦੋਂ ਇਹਨਾਂ ਦੇ ਪੈਂਦੀਆਂ ਨੇ, ਫਿਰ ਕਹਿ ਦਿੰਦੇ ਆ ਭਰਾ ਮਾਰੂ ਚੰਗਾ, ਸਾਡੀ ਤੁਸੀਂ ਪੱਗ ਲਾਉਂਦੇ ਹੋ, ਕੀ ਤੁਸੀਂ ਨਿੰਦਿਆ ਕਰਕੇ ਨਹੀਂ ਗੁਰੂ ਦੀ ਪੱਗ ਲਾਉਂਦੇ? ਕਦੇ ਜਾਪ ਸਾਹਿਬ ਦੀ ਨਿੰਦਿਆ, ਕਦੇ ਦਸਮ ਦੀ ਬਾਣੀ ਦੀ ਨਿੰਦਿਆ, ਕਦੇ ਰਾਗ ਮਾਲਾ ਦੀ। ਜਦੋਂ ਤੁਸੀਂ ਗੁਰੂ ਦੀ ਪੱਗ ਨੂੰ ਹੱਥ ਪਾਉਂਦੇ ਹੋ, ਤੁਸੀਂ ਨੇੜੇ ਹੋ ਲੱਗੇ ਸਾਡੇ,
इस करके आओ डट के प्रचार कराया करो दसम की बाणी का। दसम की बाणी ने मिलीटेंसी भरनी है साढ़े च स्पिट भरनी है। सत संगत जी दसम की बाणी आद श्री गुरु ग्रंथ साहब की बाणी संत बनाउंदी है। दसम की बाणी सिपाही बनाउंदी है। कल्ला खालसे नूं संत नहीं नाल सिपाही भी महाराज ने बनाए। शास्त्रधारी होना बिना शास्त्र केसन करन भेट जानो पात्र ताहे कान हूं के तह लै सधानो। कई कहते हैं जी बाबिया मुखियारा की लोड़ है, उन्होंने पूछ वाला होर बाबे कड़छियां चक के प्रचार कराया करे। साडा गुरु कहता बिना शास्त्र के केसा तो मेरे को आवी तो जावे कितने। आप कलगी धरती चलाई टकसाल है, कलगी धर ने संत सिपाही पैदा किए। आओ फिर कदे समा मिले मार्च के कदे फिर जरूर आपके दर्शन करा हो भुलों की खिमा करे। कथा तो नहीं सानू करनी आनी, तुम तो बड़े विद्वान लोग हो। वट आई यू ट्राई माई बेस्ट, जिन्ना हो सकिया कोशिश की है। इस कोशिश को सत संगत जी प्रवान करो हो भुलों की खिमा। बाकी तीन दिन कथा जो रिकॉर्ड की है सिंघा ने कल भी परसों भी, वो भी कृपा करके सानू दिओ, क्योंकि बड़े इतिहासक पल ने। इस अस्थान पर कथा करना बड़ी माण वाली गल है। सारे विद्वाना का गढ़, एडे बंदगी वाले का, एदू वे विद्वान दुनिया च कि एदू वी शांति सानू तो कि मिली नहीं। इस करके आओ बाबा हरनाम सिंह जी खालसा महापुरुषों का धन्यवाद। बड़े सहज अवस्था वाले महात्मा ने तुहाडे वड्डे भाग ने जिहड़े इत्थे रहने वाले इसे महापुरुषों नूं मिले है। आओ हुण आपां खीर दीआं दो पंक्तियां पढ़ करके समाप्ति करिए जी। फरीदा